ਚੇਤਾਵਨੀ ਚੇਤਾਵਨੀ ਭਾਗ ਦੂਸਰਾ ਸ਼ਬਦ 15ਵਾਂ। ਮਨ ਰੇ ਕਿਉਂ ਗੁਮਾਨ ਅਬ ਕਰਨਾ, ਮਨ ਰੇ ਕਿਉਂ ਗੁਮਾਨ ਅਬ ਕਰਨਾ, ਤਨ ਤੋ ਤੇਰਾ ਖਾਕ ਮਿਲੇਗਾ 84 ਜਾ ਪੜਨਾ। ਇਹ ਸ੍ਰੀ ਹਜ਼ੂਰ ਸਵਾਮੀ ਜੀ ਮਹਾਰਾਜ ਦੀ ਬਾਣੀ ਹੈ। ਆਪ ਸੰਤ ਮਤ ਦੇ ਮੁਤਲਕ ਸਾਨੂੰ ਬੜੀ ਅੱਛੀ ਤਰ੍ਹਾਂ ਖੋਲ ਕੇ ਉਪਦੇਸ਼ ਦੇ ਰਹੇ ਹਨ। ਆਪ ਫਰਮਾਉਂਦੇ ਹਨ ਕਿ ਇਹ ਇਨਸਾਨ ਦਾ ਜਾਮਾ ਪਰਮਾਤਮਾ ਨੇ ਸਾਨੂੰ ਆਪਣੀ ਭਗਤੀ, ਆਪਣੇ ਵਿਸਾਲ ਵਾਸਤੇ ਬਖਸ਼ਿਆ ਹੈ। ਜੋ ਕੁਝ ਵੀ ਅਸੀਂ ਅੱਖਾਂ ਨਾਲ ਦੇਖ ਰਹੇ ਹਾਂ, ਇਹ ਇੱਕ 84 ਦਾ ਬਹੁਤ ਬੜਾ ਸਾਰਾ ਜੇਲ੍ਹ ਖਾਨਾ ਹੈ। ਅਸੀਂ ਆਪਣੇ ਕਰਮਾਂ ਕਰਕੇ ਇਸ ਜੇਲ੍ਹ ਖਾਨੇ ਦੇ ਬੰਦੀ ਜਾਂ ਕੈਦੀ ਬਣੇ ਬੈਠੇ ਹਾਂ। ਬੇਸ਼ੱਕ ਸਾਡੀ ਆਤਮਾ ਉਸ ਪਰਮਾਤਮਾ ਦੀ ਅੰਸ਼ ਹੈ। ਅਸੀਂ ਉਸ ਸਤਨਾਮ ਸਮੁੰਦਰ ਦੇ ਕਤਰੇ ਹਾਂ, ਲੇਕਿਨ ਉਸ ਮਾਲਿਕ ਦੇ ਕੋਲੋਂ ਵਿਛੜ ਕੇ ਇਸ ਮਾਇਆ ਦੇ ਜਾਲ ਵਿੱਚ ਆ ਕੇ ਸਾਡੀ ਆਤਮਾ ਨੇ ਮਨ ਦਾ ਸਾਥ ਲੈ ਲਿਆ। ਮਨ ਅੱਗੇ ਇੰਦਰੀਆਂ ਦੇ ਭੋਗਾਂ, ਵਿਸ਼ਿਆਂ, ਵਿਕਾਰਾਂ, ਸ਼ਰਾਬਾਂ, ਕਬਾਬਾਂ ਦਾ ਆਸ਼ਿਕ ਹੈ। ਜੋ ਕਰਮ ਆਪਾਂ ਮਨ ਦੇ ਤਾਬੇ ਹੋ ਕੇ ਕਰਦੇ ਹਾਂ, ਅੱਛੇ ਵੀ ਕਰਦੇ ਹਾਂ, ਬੁਰੇ ਵੀ ਕਰਦੇ ਹਾਂ, ਉਹਨਾਂ ਸਾਰਿਆਂ ਦਾ ਨਤੀਜਾ ਸਾਡੀ ਆਤਮਾ ਨੂੰ ਇੱਥੇ ਆ ਕੇ ਭੁਗਤਣਾ ਪੈਂਦਾ ਹੈ। ਇਸ ਦੁਨੀਆ ਨੂੰ ਸੰਤਾਂ ਮਹਾਤਮਾ ਨੇ ਕਰਮ ਭੂਮੀ, ਕਰਮਾ ਸੰਦੜਾ, ਖੇਤ ਕਹਿ ਕੇ ਸਮਝਾਇਆ ਹੈ। ਜਿਸ ਤਰ੍ਹਾਂ ਜ਼ਮੀਨ ਦੇ ਅੰਦਰ ਜੋ ਵੀ ਬੀਜ ਬੀਜਿਆ ਜਾਂਦਾ ਹੈ, ਉਸੇ ਫਸਲ ਨੂੰ ਕੱਟਣ ਵਾਸਤੇ ਸਾਨੂੰ ਉੱਥੇ ਜਾਣਾ ਪੈਂਦਾ ਹੈ। ਇਸੇ ਤਰ੍ਹਾਂ ਦੇਹ ਵਿੱਚ ਬੈਠ ਕੇ ਜੋ ਵੀ ਕਰਮ ਕਰਦੇ ਹਾਂ, ਉਹਨਾਂ ਦਾ ਨਤੀਜਾ ਭੁਗਤਣ ਵਾਸਤੇ ਇੱਥੇ ਆਉਣਾ ਪੈਂਦਾ ਹੈ। ਸਵਾਮੀ ਜੀ ਨੇ ਕਿਹਾ ਸੀ, ਕਰਮ ਜੋ ਕਰੇਗਾ ਤੂੰ ਵਹੀ ਫਿਰ ਭੋਗਣਾ ਪਰਨਾ। ਔਰ ਇਹਨਾਂ ਕਰਮਾਂ ਕਰਕੇ ਜਿੱਥੇ ਵੀ ਜਾ ਕੇ ਜਨਮ ਲੈਣਾ ਪੈਂਦਾ ਹੈ, ਉਸੇ ਜਾਮੇ ਅੰਦਰ ਬੈਠ ਕੇ ਦੁੱਖ ਔਰ ਮੁਸੀਬਤਾਂ ਸਹਿਣੀਆਂ ਪੈਂਦੀਆਂ ਹਨ। ਕਿਸੇ ਜਾਮੇ ਅੰਦਰ ਜਾ ਕੇ ਅਸੀਂ ਕਦੇ ਸੁੱਖ ਨਹੀਂ ਹਾਸਲ ਕਰ ਸਕਦੇ, ਅਸੀਂ ਕਦੇ ਸ਼ਾਂਤੀ ਨਹੀਂ ਪ੍ਰਾਪਤ ਕਰ ਸਕਦੇ। ਨਜ਼ਰ ਮਾਰ ਕੇ ਦੇਖ ਲਓ, ਕਿਹੜੇ ਜਾਮੇ ਵਿੱਚ ਕੋਈ ਸੁੱਖ ਔਰ ਸ਼ਾਂਤੀ ਹਾਸਲ ਕਰ ਸਕਦਾ ਹੈ? ਭੇਡਾਂ ਦੇ ਜਾਮੇ ਵਿੱਚ, ਮੁਰਗੀਆਂ ਦੇ ਜਾਮੇ ਵਿੱਚ, ਬੱਕਰੀਆਂ ਦੇ ਜਾਮੇ ਵਿੱਚ, ਜਿਨ੍ਹਾਂ ਦੇ ਗਲਿਆਂ 'ਤੇ ਸਾਡੇ ਪੇਟ ਦੀ ਖਾਤਰ ਕਿਸ ਤਰ੍ਹਾਂ ਬੇਰਹਿਮੀ ਦੇ ਨਾਲ ਛੁਰੀਆਂ ਚੱਲ ਰਹੀਆਂ ਹਨ। ਅਸੀਂ ਕਦੇ ਆਪਣੇ ਮਨ ਵਿੱਚ ਸੋਚ ਔਰ ਵਿਚਾਰ ਕਰਕੇ ਦੇਖਿਆ ਹੈ, ਅਗਰ ਆਪਣੇ ਕਰਮਾਂ ਕਰਕੇ ਸਾਨੂੰ ਉੱਥੇ ਜਾ ਕੇ ਜਨਮ ਲੈਣਾ ਪੈ ਜਾਵੇ, ਉਹਨਾਂ ਦੇ ਹੱਥ ਵਿੱਚ ਛੁਰੀਆਂ ਔਰ ਕੁਹਾੜੀਆਂ ਪਕੜੀਆਂ ਹੋਣ, ਤੁਸੀਂ ਖੁਦ ਅੰਦਾਜ਼ਾ ਕਰ ਲਓ ਸਾਡੀ ਕੀ ਦੁਰਦਸ਼ਾ ਹੋਵੇਗੀ, ਸਾਡੀ ਕੀ ਹਾਲਤ ਹੋਵੇਗੀ। ਹੇਠਲਿਆਂ ਜਾਮਿਆਂ ਦੇ ਮੁਤਲਕ ਤਾਂ ਕੀ ਸੋਚਣਾ ਹੈ, ਇਨਸਾਨ ਦੇ ਜਾਮੇ ਦੇ ਮੁਤਲਕ ਅਸੀਂ ਸਭ ਅੱਛੀ ਤਰ੍ਹਾਂ ਮਹਿਸੂਸ ਕਰਦੇ ਹਾਂ, ਜਿਸ ਨੂੰ ਆਪਾਂ ਟੌਪ ਆਫ ਦੀ ਕ੍ਰੀਏਸ਼ਨ ਵੀ ਕਹਿੰਦੇ ਹਾਂ। ਅਸ਼ਰਫੁਲ ਮਖਲੂਕਾਤ ਕਹਿ ਕੇ ਵੀ ਯਾਦ ਕਰਦੇ ਹਾਂ, ਨਰ ਨਰੈਣੀ ਦੇ ਕਹਿ ਕੇ ਵੀ ਬਿਆਨ ਕਰਦੇ ਹਾਂ। ਇਸ ਦੇ ਅੰਦਰ ਬੈਠ ਕੇ ਕਿਹੜਾ ਆਪਾਂ ਸੁੱਖ ਹਾਸਲ ਕਰਦੇ ਹਾਂ, ਕਿਹੜਾ ਆਪਾਂ ਸ਼ਾਂਤੀ ਪ੍ਰਾਪਤ ਕਰਦੇ ਹਾਂ? ਕਿਸੇ ਨੂੰ ਪੁੱਛ ਕੇ ਦੇਖ ਲਓ, ਕੋਈ ਬਿਮਾਰੀ ਹੱਥੋਂ ਤੰਗ ਹੈ, ਕੋਈ ਬੇਰੁਜ਼ਗਾਰੀ ਹੱਥੋਂ ਦੁਖੀ ਹੈ, ਕਿਸੇ ਦੇ ਬਾਲ ਬੱਚੇ ਨਹੀਂ ਹੁੰਦੇ, ਉਹ ਗਰੀਬ ਤੜਫਣ ਲੱਗੇ ਹੋਏ ਹਨ। ਕਈਆਂ ਨੂੰ ਬਾਲ ਬੱਚਿਆਂ ਨੇ ਦੁਖੀ ਕੀਤਾ ਹੋਇਆ ਹੈ, ਕਿਸੇ ਨੂੰ ਕਰਜ਼ੇ ਲੈਣ ਦਾ ਫਿਕਰ ਪਿਆ ਹੋਇਆ ਹੈ, ਕਿਸੇ ਨੂੰ ਡਿਗਰੀਆਂ ਦੇਣ ਦੀ ਚਿੰਤਾ ਲੱਗੀ ਹੋਈ ਹੈ। ਰੋਜ਼ ਕੰਗਾਲਾਂ ਦੀ ਇਹੋ ਜਿਹੀ ਸਰਦੀ ਅੰਦਰ ਸੜਕਾਂ 'ਤੇ ਜਾ ਕੇ ਹਾਲਤ ਦੇਖੋ, ਜੇਲ੍ਹ ਖਾਨਿਆਂ ਵਿੱਚ ਜਾ ਕੇ ਕਦੇ ਮੁਲਜ਼ਮਾਂ ਦੀਆਂ ਕਹਾਣੀਆਂ ਸੁਣੋ, ਹੌਸਪੀਟਲ 'ਚ ਜਾ ਕੇ ਕਦੇ ਬਿਮਾਰਾਂ ਦੀਆਂ ਚੀਖਾਂ ਸੁਣੋ। ਦੁਨੀਆ ਦੀ ਤਰਫ ਨਜ਼ਰ ਮਾਰਦੇ ਹਾਂ, ਦੁੱਖ ਹੀ ਦੁੱਖ, ਮੁਸੀਬਤਾਂ ਹੀ ਮੁਸੀਬਤਾਂ ਨਜ਼ਰ ਆਉਂਦੀਆਂ ਹਨ। ਇਹਨਾਂ ਕੌਮਾਂ, ਮਜ਼ਹਬਾਂ, ਮੁਲਕਾਂ ਦੇ ਝਗੜਾ ਆਪਣਾ ਪਿੱਛਾ ਹੀ ਨਹੀਂ ਛੱਡਦੇ। ਕਿਤਨਿਆਂ ਗਰੀਬਾਂ ਦਾ ਖੂਨ ਹੁੰਦਾ ਹੈ, ਕਿਤਨੀਆਂ ਔਰਤਾਂ ਬੇਵਾ ਹੁੰਦੀਆਂ ਹਨ, ਕਿਤਨੇ ਬੱਚੇ ਯਤੀਮ ਹੁੰਦੇ ਹਨ। ਜਿਸ ਜਗ੍ਹਾ ਇਹ ਦੁਰਦਸ਼ਾ ਔਰ ਹਾਲਤ ਹੈ,
ਕਿ ਰੋਟੀ ਕੱਪੜੇ ਵਾਸਤੇ ਆਪਾਂ ਭਟਕਦੇ ਔਰ ਤੜਫਦੇ ਫਿਰਦੇ ਹਾਂ। ਤੁਸੀਂ ਖੁਦ ਸੋਚ ਲਓ, ਉਸ ਜਾਮੇ ਅੰਦਰ ਬੈਠ ਕੇ, ਨਗਰੀ ਅੰਦਰ ਆ ਕੇ ਅਸੀਂ ਕਿਸ ਤਰ੍ਹਾਂ ਸੁੱਖ ਔਰ ਸ਼ਾਂਤੀ ਹਾਸਲ ਕਰ ਸਕਾਂਗੇ। ਇਸੇ ਵਾਸਤੇ ਸਵਾਮੀ ਜੀ ਨੇ ਕਿਹਾ ਸੀ, ਸੁਰਤ ਸੁਨ ਬਾਤ ਨੀ ਤੇਰਾ ਤਨੀ ਬਸੇ ਆਕਾਸ਼। ਐ ਆਤਮਾ, ਤੇਰਾ ਪਤੀ ਉਹ ਪਰਮਾਤਮਾ ਪਰਮੇਸ਼ਵਰ ਹੈ। ਉਹ ਸੱਚਖੰਡ ਵਿੱਚ ਬੈਠਾ ਹੋਇਆ ਹੈ, ਤੂੰ ਮਾਇਆ ਦੇ ਜਾਲ ਵਿੱਚ ਉਲਝੀ ਬੈਠੀ ਹੈ। ਜਿਤਨਾ ਅਰਸਾ ਤੂੰ ਆਪਣੇ ਘਰ ਵਾਪਸ ਨਹੀਂ ਜਾਂਦੀ, ਤੂੰ ਸੁਹਾਗਣ ਨਹੀਂ ਹੋ ਸਕਦੀ, ਤੇਰਾ ਮਰਨ ਜੰਮਣ ਦੇ ਦੁੱਖਾਂ ਤੋਂ ਛੁਟਕਾਰਾ ਨਹੀਂ ਹੋ ਸਕਦਾ। ਇਸੇ ਵਾਸਤੇ ਸਾਨੂੰ ਹਰ ਇੱਕ ਨੂੰ ਪਰਮਾਤਮਾ ਦੀ ਖੋਜ ਹੈ। ਔਰ ਇਹ ਇਨਸਾਨ ਦਾ ਜਾਮਾ ਪਰਮਾਤਮਾ ਸਾਨੂੰ ਇਸੇ ਵਾਸਤੇ ਬਖਸ਼ਦਾ ਹੈ। ਇਸ ਵਾਸਤੇ ਸਵਾਮੀ ਜੀ ਕਹਿੰਦੇ ਹਨ, ਮਿਲੀ ਨਰ ਦੇ ਇਹ ਤੁਮਕੋ ਬਣਾਓ ਕਾਜ ਕੁਛ ਆਪਣਾ। पचो मत आए इस जग में, भरम में काहे को खपना। दे और गृह सब झूठा, जाने और रहन का सुपना। कि ये जड़ा इंसान का जामा है, ये परमात्मा ने सानू हुण अपने भगती वास्ते बख्शिया है, अपने वसाल वास्ते बख्शिया है। इस दुनिया के सैर रंग तमाशे देख के ना भुलो कि बहुत ऐशो इशरत करने वाली जगह है। ये सब भरम है, सब ने नाश हो जाना है, सब ने फना हो जाना है। इन्हां की कोई असलियत नहीं है। असी इन्हां अंदर सुख और शांति ढूंढण वास्ते जाते हाँ, होर ज़्यादा दुखी होके निकले आने हाँ। इस वास्ते कहते दे और गरीब सब झूठा। जितना भी साडा दुनिया नाल संबंध और तल्लक है, साडे शरीर दे नाल है। जितना चिर शरीर विच बैठे हाँ, हर चीज़ सानू अपनी नज़र आउंदी है। रिश्तेदार, भैन भाई, पुत्र धियाँ, यार दोस्त, कौम, मजहब, मुल्क, जायदादां वगैरह। जिस वक्त शरीर तो आप अलग हो जाते हाँ, सारी दुनिया के शक्लों और पदार्थों तो अलग होके बैठ जाते हाँ। थानू पता है ये शरीर किहड़ा साडा हमेशा साथ दिंदा है। ये भी तो काल दा पिंजरा है, किराए का मकान है, पराया मकान है। किसी नूं 50-60 साल वास्ते मिलिया है, किसी नूं 80-90 साल वास्ते मिलिया है। जितने जितने श्वास मालिक बख्शदा है, भुगतन तो बाद हर एक ने देह नूं छड्ड के चले जाना है। किसी दी अग्नि दे सपुर्द होकर रह जाती है, किसी दी मिट्टी दे सपुर्द होकर रह जाती है। इस वास्ते महात्मा कहते अगर देह ही थोड़ा साथ नहीं दिंदी, आ जायदादां, आ रुपया पैसा, आ दुनिया के ठाठ वगैरह, ये थोड़ा कदों साथ देन लगे हुए हैं। ये तो रात के सुपन की तरह है। जिंदगी का सुपना 70-80 साल का है, रात का सुपना 5-6 घंटे का हुंदा है। ना कोई होरी असलियत है, ना कोई होरी असलियत है। इस वास्ते महात्मा कहते भरम में काहो काहे को खपना। असी तो भरम के अंदर फसे हुए हाँ। असल सिर्फ एक परमात्मा है, परमेश्वर है, जिसनों असी भुले बैठे हाँ। जिस रचना ने नाश और फना हो जाना है, उसके वास्ते भटकते फिरते हाँ, उसके वास्ते तड़फते फिरते हाँ। इस वास्ते स्वामी जी कहते उस मंजिले मकसूद नूं अखां अगे रखो, डेस्टिनेशन की खोज करो, रूहानी सफर नूं तय करो, ताकि थोड़ा देह विच आवण दा परपस पूरा हो सके, देह विच आवण दा मकसद पूरा हो सके। गुरु नानक साहब ने कहा सी, तंदे तावत जग बांधिया, न बूझे विचार, जम्मण मरण वसारिया, मनमुख मुग्ध गवाह। असी दुनिया के जी मनमुख हाँ, मुग्ध हाँ, गवार हाँ, जाहिल हाँ, कि जिस परपज और मकसद वास्ते मालिक ने जामा दिता है, उसके मतलब कदे सुपने अंदर भी सोचने की कोशिश नहीं करते। और दुनिया के शक्लां, दुनिया के पदार्थों वास्ते भटकते फिरते हाँ, इन्हां दे वास्ते तड़फते फिरते हाँ। जिसका अपना घर लुटिया जाए, लोगों की घरां की चौकीदारी करता फिरे, उन्होंने कौन भला मानस कहेगा। जिस दे अपने घर अग लगी होए, वो लोगों की अग्गां भजाउंदा फिरे, उन्होंने कौन अकलमंद कह सकता है। जिहड़ा अपना ही बोझा नहीं उठा सकता, वो पराया बोझा किस तरह उठा सकता है। इस वास्ते महात्मा सानू खबरदार करते हैं कि ये जड़ा इंसान का जामा है, ये मालिक ने सानू अपने भगती वास्ते बख्शिया है, अपने वसाल वास्ते बख्शिया है। इसे वास्ते गुरु साहब ने कहा सी, इस पौड़ी ते जो नर चुके सो आए जाए दुख पाइंदा।
ਇਹ ਜਿਹੜਾ ਇਨਸਾਨ ਦਾ ਜਾਮਾ ਹੈ, ਸੀढ़ी ਦਾ ਆਖਰੀ ਡੰਡਾ, ਆਖਰੀ ਸਟੈਪ ਹੈ। ਕੋਸ਼ਿਸ਼ ਕਰੋਗੇ ਮਕਾਨ ਦੀ ਛੱਤ ਤੇ ਚਲੇ ਜਾਵੋਗੇ, ਅਗਰ ਆਖਰੀ ਸੀढ़ी ਤੋਂ ਵੀ ਤੁਹਾਡਾ ਪੈਰ ਫਿਸਲਦਾ ਹੈ, ਸਿੱਧੇ ਨੀਚੇ ਆ ਕੇ ਗਿਰਦੇ ਹਾਂ। ਇਸ ਵਾਸਤੇ ਮਹਾਤਮਾ ਸਾਨੂੰ ਖਬਰਦਾਰ ਕਰਦੇ ਹਨ ਕਿ ਇਸ ਇਨਸਾਨ ਦੇ ਜਾਮੇ ਤੋਂ ਹਰ ਇੱਕ ਨੂੰ ਪੂਰਾ ਫਾਇਦਾ ਉਠਾਉਣਾ ਚਾਹੀਦਾ ਹੈ। ਔਰ ਲੇਕਿਨ ਅਸੀਂ ਇਸ ਤੋਂ ਫਾਇਦਾ ਉਠਾਉਣ ਦੀ ਬਜਾਏ ਸਾਰਾ ਦਿਨ ਦੇਹ ਦੇ ਈਗੋ ਵਿੱਚ ਹੀ ਫਸੇ ਰਹਿੰਦੇ ਹਾਂ, ਦੇਹ ਦੇ ਹੰਕਾਰ ਵਿੱਚ ਹੀ ਫਸੇ ਰਹਿੰਦੇ ਹਾਂ। ਇਹ ਵੀ ਕੋਈ ਸੋਚਣ ਦੀ ਕੋਸ਼ਿਸ਼ ਨਹੀਂ ਕਰਦਾ। ਆਖਰ ਅਸੀਂ ਸਰੀਰ ਵਿੱਚ ਬੈਠ ਕੇ ਹੰਕਾਰ ਕਿਸ ਚੀਜ਼ ਦਾ ਕਰਦੇ ਹਾਂ, ਗਰੂਰ ਕਿਸ ਚੀਜ਼ ਦਾ ਕਰਦੇ ਹਾਂ? ਜਵਾਨੀ ਦਾ ਕਰਦੇ ਹਾਂ। ਕਦੇ ਸਾਨੂੰ ਕਿਸੇ ਦਾ ਬੁਢਾਪਾ ਨਜ਼ਰ ਨਹੀਂ ਆਉਂਦਾ। ਕਿਆ ਕਦੇ ਅਸੀਂ ਉਸ ਬੁਢਾਪੇ ਦੀ ਉਮਰ ਵਿੱਚ ਨਹੀਂ ਪਹੁੰਚਣਾ? ਅਸੀਂ ਖੂਬਸੂਰਤੀ ਜਾਂ ਸੁੰਦਰਤਾ ਦਾ ਮਾਣ ਕਰਦੇ ਹਾਂ। ਕਦੇ ਅਸੀਂ ਬਿਮਾਰਾਂ ਦੀਆਂ ਸ਼ਕਲਾਂ ਜਾ ਕੇ ਹੌਸਪੀਟਲ ਅੰਦਰ ਨਹੀਂ ਦੇਖੀਆਂ। ਚੀਚਕ ਨਿਕਲ ਆਵੇ, ਜੌਂਡਿਸ ਨਿਕਲ ਆਵੇ, ਪੀਲਾਪਨ ਨਿਕਲ ਆਵੇ, ਸਾਨੂੰ ਆਪਣੀ ਸ਼ਕਲ ਹੀ ਸ਼ੀਸ਼ੇ ਵਿੱਚ ਦੇਖਣੀ ਮੁਸ਼ਕਿਲ ਹੋ ਜਾਂਦੀ ਹੈ। ਜਾਂ ਸਾਨੂੰ ਕੋਈ ਰੁਪਏ ਪੈਸੇ ਦਾ ਗਰੂਰ ਹੈ। ਬੜੀਆਂ ਸੇਠਾਂ ਸ਼ਾਹੂਕਾਰਾਂ ਨੂੰ, ਰਾਜਿਆਂ ਮਹਾਰਾਜਿਆਂ ਨੂੰ ਤੁਸੀਂ ਕੰਗਾਲਾਂ ਵਾਂਗੂ ਸੜਕਾਂ 'ਤੇ ਰੁਲਦੇ ਦੇਖਿਆ ਹੈ। ਜਾਂ ਸਾਨੂੰ ਕੋਈ ਹਕੂਮਤ ਦਾ ਨਸ਼ਾ ਹੈ। ਬੜੇ ਲੀਡਰਾਂ ਨੂੰ, ਜਿਨ੍ਹਾਂ ਨੂੰ ਲੋਕ ਲੇਟ ਕੇ ਮੱਥੇ ਟੇਕਿਆ ਕਰਦੇ ਸੀ, ਉਹਨਾਂ ਨੂੰ ਲੋਕਾਂ ਨੇ ਗੋਲੀਆਂ ਦਾ ਸ਼ਿਕਾਰ ਬਣਾ ਦਿੱਤਾ। ਅਸੀਂ ਹੰਕਾਰ ਕਿਸ ਚੀਜ਼ ਦਾ ਕਰਦੇ ਹਾਂ? ਅਸੀਂ ਗਰੂਰ ਕਿਸ ਚੀਜ਼ ਦਾ ਕਰਦੇ ਹਾਂ? ਇਸ ਵਾਸਤੇ ਸਵਾਮੀ ਜੀ ਕਹਿੰਦੇ, ਮਨ ਰੇ ਕਿਉਂ ਗੁਮਾਨ ਆਪ ਕਰਨਾ? ਤੁਸੀਂ ਕਿਹੜੀ ਚੀਜ਼ ਦਾ ਹੰਕਾਰ ਕਰਦੇ ਹੋ? ਜਿਹੜਾ ਤੁਹਾਡਾ ਜਿਸਮ ਹੈ, ਇਹ ਤਾਂ ਮਿੱਟੀ ਵਿੱਚ ਲਾ ਕੇ ਮਿੱਟੀ ਬਣ ਜਾਣਾ ਹੈ। ਤੁਹਾਨੂੰ ਧਰਮਰਾਜ ਦੇ ਜਿੱਥੋਂ ਉਡਾਉਂਦੇ ਹਨ, ਕੰਨੋਂ ਪਕੜ ਕੇ ਲੈ ਜਾਂਦੇ ਹਨ। ਤੁਹਾਡੀਆਂ ਕਰਮਾਂ ਦੇ ਬਮੂਜਬ, ਤੁਹਾਡੀਆਂ ਖਾਸ਼ਾਂ ਤ੍ਰਿਸ਼ਨਾ ਦੇ ਬਮੂਜਬ ਜਿੱਥੇ ਵੀ ਉਹ ਮੁਨਾਸਬ ਸਮਝਦਾ ਹੈ, ਉੱਥੇ ਜਾ ਕੇ ਤੁਹਾਨੂੰ ਜਨਮ ਲੈਣਾ ਪੈਣਾ ਹੈ। ਇੱਕ ਦੇਹ ਦੀਆਂ ਬੰਧਨਾਂ ਤੋਂ ਤੁਹਾਡਾ ਬੜੇ ਮੁਸ਼ਕਲਾਂ ਨਾਲ ਛੁਟਕਾਰਾ ਹੋਇਆ ਸੀ। ਦੂਸਰਾ ਸਰੀਰ ਤੁਹਾਡੇ ਵਾਸਤੇ ਪਹਿਲਾਂ ਤਿਆਰ ਖੜਾ ਕੀਤਾ ਹੁੰਦਾ ਹੈ। ਉਸ ਦੇ ਵਿੱਚ ਤੁਸੀਂ ਪਿੱਛੋਂ ਆਉਂਦੇ ਹੋ, ਫਿਰ ਮੌਤ ਅੱਖਾਂ ਅੱਗੇ ਆ ਕੇ ਖੜੀ ਹੋ ਜਾਂਦੀ ਹੈ। 10 ਨੰਬਰੀਆਂ ਵਾਂਗੂ ਹੱਥ ਕੜੀ ਲੱਗੀ ਹੀ ਰਹਿੰਦੀ ਹੈ। ਜਿਸ ਦੇ ਕਚਹਿਰੀ 'ਚੋਂ ਰੋਜ਼ ਵਾਰੰਟੀ ਇਸ਼ੂ ਹੁੰਦੇ ਰਹਿਣ, ਜਿਹਨੂੰ ਪੁਲਿਸ ਵਾਲੇ ਰੋਜ਼ ਥਾਣੇ ਅੰਦਰ ਤਲਬ ਹੀ ਕਰਦੇ ਰਹਿਣ, ਉਹ ਹੰਕਾਰ ਕਿਸ ਚੀਜ਼ ਦਾ ਕਰਦਾ ਹੈ? ਉਹ ਗਰੂਰ ਕਿਸ ਚੀਜ਼ ਦਾ ਕਰਦਾ ਹੈ? ਹਿਸਟਰੀ ਪੜ੍ਹ ਕੇ ਦੇਖੋ, ਬੜੇ ਰਾਜਾ, ਬੜੇ ਫਾਥਾ, ਬੜੇ ਡਿਕਟੇਟਰ, ਬੜੇ ਬਾਦਸ਼ਾਹ, ਜਿਨ੍ਹਾਂ ਦੇ ਮੂੰਹ 'ਚੋਂ ਲਫ਼ਜ਼ ਨਿਕਲਿਆ ਕਾਨੂੰਨ ਦੀ ਸ਼ਕਲ ਅਖਤਿਆਰ ਕਰ ਲੈਂਦਾ ਸੀ, ਅੱਜ ਉਹਨਾਂ ਦੀ ਹਸਤੀ ਕਿੱਥੇ ਹੈ? ਉਹਨਾਂ ਦੀਆਂ ਕਬਰਾਂ ਨੂੰ ਆਪਾਂ ਠੋਕਰਾਂ ਮਾਰ ਕੇ ਗੁਜ਼ਰਦੇ ਹਾਂ। ਉਹਨਾਂ ਦੀਆਂ ਹੱਡੀਆਂ ਸਾਡੇ ਪੈਰਾਂ ਹੇਠ ਆ ਕੇ ਖਰਾਬ ਹੋ ਰਹੀਆਂ ਹਨ। ਉਹਨਾਂ ਦੀ ਮਿੱਟੀ ਵਿੱਚ ਸਮਾ ਕੇ ਅੱਜ ਸਾਡੀਆਂ ਅੱਖਾਂ ਨੂੰ ਅੰਧਾ ਕਰਨ ਲੱਗੇ ਹੋਏ ਹਨ। ਕਿਆ ਅਸੀਂ ਉਸ ਸਮੇਂ ਔਰ ਵਕਤ ਨੂੰ ਬਿਲਕੁਲ ਭੁੱਲੇ ਬੈਠੇ ਹਾਂ, ਜਿਸ ਵਕਤ ਸਾਡੀਆਂ ਵੀ ਕਬਰਾਂ ਨੂੰ ਲੋਕਾਂ ਨੇ ਇਸੇ ਤਰ੍ਹਾਂ ਠੋਕਰਾਂ ਮਾਰਨੀਆਂ ਹਨ। ਸਾਡੀਆਂ ਵੀ ਹੱਡੀਆਂ ਲੋਕਾਂ ਦੇ ਪੈਰਾਂ ਹੇਠ ਆ ਕੇ ਖਰਾਬ ਹੋਣੀਆਂ ਹਨ, ਔਰ ਅਸੀਂ ਵੀ ਮਿੱਟੀ ਵਿੱਚ ਸਮਾ ਕੇ ਲੋਕਾਂ ਦੀਆਂ ਅੱਖਾਂ ਅੰਧੀਆਂ ਕਰਨੀਆਂ ਹਨ। ਅਸੀਂ ਸੋਚਦੇ ਹਾਂ ਮੌਤ ਤਾਂ ਸ਼ਾਇਦ ਲੋਕਾਂ ਵਾਸਤੇ ਹੈ, ਸਾਡੇ ਵਾਸਤੇ ਐਸ਼ੋ ਇਸ਼ਰਤ ਹੈ, ਸ਼ਰਾਬਾਂ ਕਬਾਬਾਂ ਦੀਆਂ ਲਜ਼ਤਾਂ, ਪੁੱਤਰਾਂ ਧੀਆਂ ਦਾ ਪਿਆਰ ਹੈ। ਇਸ ਵਾਸਤੇ ਮਹਾਤਮਾ ਸਾਨੂੰ ਗਫਲਤ ਦੀ ਨੀਂਦ ਤੋਂ ਬੇਦਾਰ ਕਰਦੇ ਹਨ ਕਿ ਤੁਸੀਂ ਉਸ ਵਕਤ ਅੱਖਾਂ ਅੱਗੇ ਰੱਖ ਕੇ ਦੇਖੋ, ਕੌਣ ਤੁਹਾਡੀ ਸਹਾਇਤਾ ਕਰੇਗਾ, ਕੌਣ ਤੁਹਾਡੀ ਮਦਦ ਕਰੇਗਾ। ਪੁੱਤਰ ਧੀਆਂ, ਰਿਸ਼ਤੇਦਾਰ, ਯਾਰ ਦੋਸਤ, ਭੈਣ ਭਾਈ, ਜਿਨ੍ਹਾਂ ਵਾਸਤੇ ਇਤਨੀਆਂ ਠੱਗੀਆਂ, ਇਤਨੀ ਬੇਈਮਾਨੀਆਂ, ਇਤਨੀਆਂ ਜ਼ਿੰਦਗੀ ਦੇ ਅਸੂਲਾਂ ਨੂੰ ਕੁਰਬਾਨ ਕਰਦੇ ਹਾਂ, ਇਹਨਾਂ ਨੂੰ ਤਾਂ ਕਦੇ ਅੱਜ ਤੱਕ ਇਹ ਵੀ ਪਤਾ ਨਹੀਂ ਲੱਗਾ ਕਿ ਮੌਤ ਦੇ ਫਰਿਸ਼ਤੇ ਆਉਂਦੇ ਕਿੱਧਰੋਂ ਹਨ, ਕੰਨੋਂ ਪਕੜ ਕੇ ਲੈ ਕਿੱਧਰ ਜਾਂਦੇ ਹਨ। ਸਵਾਏ ਇਸ ਦੇ ਕਿ ਅਸੀਂ ਇੱਕ ਦੂਸਰੇ ਦੇ ਵਿਛੜਨ ਤੇ ਰੋਣ ਤੇ ਜ਼ੋਰ ਦੇ ਦਿੰਦੇ ਹਾਂ। ਤੁਹਾਨੂੰ ਪਤਾ ਹੈ, ਹੋਰ ਤਾਂ ਆਪਾਂ ਕਿਸੇ ਦੀ ਕੋਈ ਸਹਾਇਤਾ ਨਹੀਂ ਕਰ ਸਕਦੇ, ਕੋਈ ਮਦਦ ਨਹੀਂ ਕਰ ਸਕਦੇ। ਸਭ ਕੁਝ ਸਮਝਦੇ ਹਾਂ, ਸਭ ਕੁਝ ਦੇਖਦੇ ਹਾਂ, ਜਾਣ ਵਾਲਾ ਬਿਲਕੁਲ ਖਾਲੀ ਹੱਥ ਜਾਂਦਾ ਹੈ। ਜਦੋਂ ਦੁਨੀਆ ਵਿੱਚ ਜਨਮ ਲੈਂਦੇ ਹਾਂ, ਖਾਲੀ ਹੱਥ ਮੁੱਠੀ ਬੰਦ ਕਰਕੇ ਆਉਂਦੇ ਹਾਂ, ਹੱਥ ਫੈਲਾਰ ਕੇ ਦੁਨੀਆ 'ਚੋਂ ਜਾਂਦੇ ਹਾਂ। ਫਿਰ ਵੀ ਅਸੀਂ ਇਸੇ ਦੁਨੀਆ ਦੇ ਮੋਹ ਵਿੱਚ ਫਸੇ ਰਹਿੰਦੇ ਹਾਂ, ਇਸੇ ਦੁਨੀਆ ਦੇ ਹੰਕਾਰ ਔਰ ਈਗੋ ਵਿੱਚ ਫਸੇ ਰਹਿੰਦੇ ਹਾਂ। ਇਸੇ ਵਾਸਤੇ ਕਬੀਰ ਸਾਹਿਬ ਨੇ ਕਿਹਾ ਸੀ, ਮਾਟੀ ਕਹੇ ਕੁਮਾਰ ਕੋ ਕਿਆ ਰੂੰਦੇ ਤੂੰ ਮੋਹ, ਇੱਕ ਦਿਨ ਐਸਾ ਆਏਗਾ ਮੈਂ ਰੂੰਦੂੰਗੀ ਤੋ।
ਘੁਮਿਆਰ ਮਿੱਟੀ ਦੇ ਰੋਂਦ ਕੇ ਬਰਤਨ ਬਣਾਉਂਦਾ ਹੈ, ਲੇਕਿਨ ਮਿੱਟੀ ਕਹਿੰਦੀ ਕਦੇ ਉਸ ਵਕਤ ਦੇ ਮਤਲਬ ਵੀ ਸੋਚ ਔਰ ਵਿਚਾਰ ਕਰਿਆ ਕਰ, ਜਿੱਦਣ ਮੈਂ ਤੈਨੂੰ ਇਸੇ ਤਰ੍ਹਾਂ ਆਪਣੇ ਅੰਦਰ ਰੋਂਦ ਲੈਣਾ ਹੈ, ਇਸੇ ਤਰ੍ਹਾਂ ਆਪਣੇ ਅੰਦਰ ਗੁਣ ਲੈਣਾ ਹੈ। ਫਿਰ ਕਬੀਰ ਸਾਹਿਬ ਕਹਿੰਦੇ ਲੱਕੜੀ ਕਹੇ ਲੋਹਾਰ ਕੋ ਕਿਆ ਜਾਰੇ ਤੂੰ ਮੋਹ, ਇੱਕ ਦਿਨ ਐਸਾ ਹੋਏਗਾ ਮੈਂ ਜਾਲੂੰਗੀ ਤੋ। ਲੋਹਾਰ ਲੱਕੜੀ ਦੇ ਜਾਲ ਕੇ ਕੋਲੇ ਬਣਾਉਂਦਾ ਹੈ। ਲੱਕੜੀ ਕਹਿੰਦੀ ਕਦੀ ਉਸ ਵਕਤ ਨੂੰ ਵੀ ਅੱਖਾਂ ਅੱਗੇ ਰੱਖ ਕੇ ਦੇਖ, ਜਿੱਦਣ ਮੈਂ ਤੈਨੂੰ ਨਾਲ ਲੈ ਕੇ ਤੇਰੇ ਵੀ ਇਸੇ ਤਰ੍ਹਾਂ ਕੋਲੇ ਬਣਾ ਦੇਣੇ ਹਨ। ਇਸ ਵਾਸਤੇ ਮਹਾਤਮਾ ਸਾਨੂੰ ਖਬਰਦਾਰ ਕਰਦੇ ਹਨ ਕਿ ਤੁਸੀਂ ਕਿਹੜੇ ਚੱਕਰ ਵਿੱਚ ਫਸੇ ਹੋਏ ਹੋ। ਕਿਸੇ ਚੀਜ਼ ਨੇ ਤੁਹਾਡੀ ਸਹਾਇਤਾ ਨਹੀਂ ਕਰਨੀ, ਕਿਸੇ ਚੀਜ਼ ਨੇ ਤੁਹਾਡੀ ਮਦਦ ਨਹੀਂ ਕਰਨੀ। ਜਿਸ ਪਰਪਸ ਔਰ ਮਕਸਦ ਵਾਸਤੇ ਤੁਹਾਨੂੰ ਮਾਲਕ ਨੇ ਭੇਜਿਆ ਹੈ, ਉਸ ਦੀ ਖੋਜ ਕਰਨੀ ਚਾਹੀਦੀ ਹੈ, ਉਸ ਦੀ ਭਗਤੀ ਕਰਨੀ ਚਾਹੀਦੀ ਹੈ, ਉਸ ਨਾਲ ਵਸਾਲ ਕਰਨਾ ਚਾਹੀਦਾ ਹੈ। ਮਨ ਰੇ ਕਿਉਂ ਗੁਮਾਨ ਅਬ ਕਰਨਾ, ਮਨ ਰੇ ਕਿਉਂ ਗੁਮਾਨ ਅਬ ਕਰਨਾ, ਤਨ ਤੋ ਤੇਰਾ ਹੱਕ ਮਿਲੇਗਾ, 84 ਜਾ ਪੜਨਾ, दीन गरीबी चित में तरना, काम क्रोध से बचना। ਮਾਲਕ ਦੀ ਭਗਤੀ ਵਾਸਤੇ ਸਾਨੂੰ ਕੀ ਕਰਨਾ ਚਾਹੀਦਾ ਹੈ? ਸਵਾਮੀ ਜੀ ਸਮਝਾਉਂਦੇ ਹਨ, ਸਭ ਤੋਂ ਪਹਿਲਾਂ ਕਾਮ ਕ੍ਰੋਧ ਤੋਂ ਬਚਣਾ ਚਾਹੀਦਾ ਹੈ। ਇਹ ਦੋ ਐਸੀਆਂ ਤਾਕਤਾਂ ਹਨ ਜਿਨ੍ਹਾਂ ਦੇ ਅਧੀਨ ਹੋ ਕੇ ਅਸੀਂ ਇਤਨੇ ਭੈੜੇ ਖੋਟੇ ਪਾਪ ਔਰ ਕਰਮ ਕਰ ਬੈਠਦੇ ਹਾਂ, ਜਿਨ੍ਹਾਂ ਦਾ ਨਤੀਜਾ ਭੁਗਤਣ ਵਾਸਤੇ ਸਾਨੂੰ ਜਨਮਾਂ ਦੇ ਗੇੜ ਵਿੱਚ ਜਾਣਾ ਪੈਂਦਾ ਹੈ। ਤੁਸੀਂ ਦੇਖੋ, ਕਾਮ ਦੇ ਅਧੀਨ ਹੋ ਕੇ ਖਿਆਲ ਨੀਚੇ ਗਿਰਦਾ ਹੈ, ਕ੍ਰੋਧ ਦੇ ਅਧੀਨ ਹੋ ਕੇ ਖਿਆਲ ਫੈਲ ਜਾਂਦਾ ਹੈ। ਸਾਡਾ ਜਿਤਨਾ ਚਿਰ ਖਿਆਲ ਅੱਖਾਂ ਪਿੱਛੇ ਇਕੱਠਾ ਨਾ ਹੋਵੇ, ਅਸੀਂ ਅੰਦਰੋਂ ਕਦੇ ਵੀ ਰੂਹਾਨੀ ਸਫਰ ਤੈਅ ਨਹੀਂ ਕਰ ਸਕਦੇ। ਕਾਮ ਦੇ ਅਧੀਨ ਹੋ ਕੇ ਕਿਤਨੀ ਔਲਾਦ ਪੈਦਾ ਹੋ ਜਾਂਦੀ ਹੈ, ਬਾਲ ਬੱਚਿਆਂ ਨੂੰ ਸੰਭਾਲ ਨਹੀਂ ਸਕਦੇ, ਉਹ ਤੋੜ ਕੇ ਖਾਂਦੇ ਹਨ ਔਰ ਅਸੀਂ ਵੀ ਦੁਖੀ ਰਹਿੰਦੇ ਹਾਂ, ਉਹਨਾਂ ਨੂੰ ਵੀ ਦੁਖੀ ਕਰਦੇ ਹਾਂ। ਕ੍ਰੋਧ ਦੇ ਅਧੀਨ ਹੋ ਕੇ ਇੱਕ ਦੂਸਰੇ ਦੀ ਜਾਨ ਤੱਕ ਆਪਾਂ ਲੈਣ ਵਾਸਤੇ ਜਾਂਦੇ ਹਾਂ। ਜਦੋਂ ਫਾਂਸੀਆਂ ਦੇ ਤਖਤਿਆਂ 'ਤੇ ਚੜ੍ਹਨਾ ਪੈਂਦਾ ਹੈ, ਕਚਹਿਰੀਆਂ ਵਿੱਚ ਜਾ ਕੇ ਮੁਕੱਦਮਿਆਂ ਦੇ ਧੱਕੇ ਖਾਣਾ ਪੈਂਦਾ ਹੈ, ਜੇਲ੍ਹਾਂ ਵਿੱਚ ਜਾ ਕੇ ਚੱਕੀਆਂ ਚਲਾਉਣੀਆਂ ਪੈਂਦੀਆਂ ਹਨ, ਫਿਰ ਅਸੀਂ ਰੋਂਦੇ ਹਾਂ, ਪਿੱਟਦੇ ਹਾਂ, ਪਛਤਾਉਂਦੇ ਹਾਂ। ਉਸ ਵਕਤ ਕੌਣ ਸਾਡੀ ਦਰਦ ਪੁਕਾਰ ਔਰ ਫਰਿਆਦ ਸੁਣਦਾ ਹੈ? ਇਹ ਕ੍ਰੋਧ ਹੀ ਤਾਂ ਹੈ ਜਿਸ ਦੇ ਅਧੀਨ ਹੋ ਕੇ ਅੱਜ ਭਰਾ ਦਾ ਦੁਸ਼ਮਣ ਹੈ, ਕੌਮ ਦੀ ਦੁਸ਼ਮਣ ਹੈ, ਮਜ਼ਹਬ ਦਾ ਦੁਸ਼ਮਣ ਹੈ, ਮੁਲਕ ਦਾ ਦੁਸ਼ਮਣ ਹੈ। ਤੁਸੀਂ ਰੋਜ਼ ਅਖਬਾਰਾਂ ਪੜ੍ਹਦੇ ਹੋ, ਰੇਡੀਓ ਸੁਣਦੇ ਹੋ, TV ਦੇਖਦੇ ਹੋ, ਕਿਸ ਤਰ੍ਹਾਂ ਲੋਕ ਇੱਕ ਦੂਸਰੇ ਦੇ ਖੂਨ ਦੇ ਪਿਆਸੇ ਹੋਏ ਬੈਠੇ ਹਨ। ਇਹ ਕ੍ਰੋਧ ਹੈ ਜਿਹੜਾ ਹਰ ਇੱਕ ਨੂੰ ਉਂਗਲੀਆਂ ਦੇ ਉੱਤੇ ਟਪਾਉਣ ਲੱਗਾ ਹੋਇਆ ਹੈ। ਇਸ ਵਾਸਤੇ ਮਹਾਤਮਾ ਕਹਿੰਦੇ, ਅਗਰ ਤੁਸੀਂ ਮਾਲਕ ਨੂੰ ਮਿਲਣਾ ਚਾਹੁੰਦੇ ਹੋ, ਆਪਣੇ ਅੰਦਰੋਂ ਕਾਮ ਨੂੰ ਵੀ ਕੱਢਣਾ ਚਾਹੀਦਾ ਹੈ, ਆਪਣੇ ਅੰਦਰੋਂ ਕ੍ਰੋਧ ਨੂੰ ਵੀ ਕੱਢਣਾ ਚਾਹੀਦਾ ਹੈ। ਔਰ ਹੋਰ ਕੀ ਕਰਨਾ ਹੈ? ਆਪਣੇ ਅੰਦਰ ਨਿਮਰਤਾ ਪੈਦਾ ਕਰੋ, ਆਪਣੇ ਅੰਦਰ ਆਜਜ਼ੀ ਪੈਦਾ ਕਰੋ। ਜਿਤਨੀ ਸਾਡੇ ਅੰਦਰ ਨਿਮਰਤਾ ਹੋਵੇਗੀ, ਜਿਤਨੀ ਸਾਡੇ ਅੰਦਰ ਆਜਜ਼ੀ ਹੋਵੇਗੀ, ਉਤਨਾ ਸਾਡਾ ਖਿਆਲ ਮਾਲਕ ਦੀ ਭਗਤੀ, ਮਾਲਕ ਦੇ ਵਿਸਾਲ ਦੀ ਤਰਫ ਜਾਵੇਗਾ। ਇਹ ਈਗੋ ਹੀ ਤਾਂ ਹੈ, ਹੰਕਾਰ ਹੀ ਤਾਂ ਹੈ ਜਿਹੜਾ ਸਾਨੂੰ ਮਾਲਕ ਤੋਂ ਦੂਰ ਰੱਖੀ ਬੈਠਾ ਹੈ। ਉਹ ਨਿਮਰਤਾ ਔਰ ਆਜਜ਼ੀ ਵੀ ਸੰਤਾਂ ਮਹਾਤਮਾ ਦੇ ਜੀਵਨ ਤੋਂ ਪਤਾ ਲੱਗਦਾ ਹੈ, ਸੰਤਾਂ ਮਹਾਤਮਾ ਦੀ ਬਾਣੀ ਤੋਂ ਪਤਾ ਲੱਗਦਾ ਹੈ। ਤੁਸੀਂ ਗੁਰੂ ਨਾਨਕ ਸਾਹਿਬ ਦੀ ਬਾਣੀ ਤੋਂ ਵਾਕਫ ਹੋ, ਕੁੱਲ ਪਰਮਾਤਮਾ ਦਾ ਰੂਪ ਹੋ ਕੇ ਕਿਤੇ ਆਪਣੇ ਆਪ ਨੂੰ ਦਾਸਾਂ ਦਾ ਦਾਸ ਲਿਖਦੇ ਹਨ, ਕਿਤੇ ਲਾਲਾ ਗੋਲਾ ਲਿਖਦੇ ਹਨ, ਕਿਤੇ ਜ਼ਰ ਖਲੀਦ ਗੁਲਾਮ ਲਿਖਦੇ ਹਨ, ਕਿਸੇ ਜਗ੍ਹਾ ਨੀਚ ਕਰਮਾ ਲਿਖਦੇ ਹਨ। ਕਹਿੰਦੇ ਕਹੋ ਨਾਨਕ ਮੈਂ ਨੀਚ ਕਰਮਾ, ਸ਼ਰਨ ਆਏ ਕੀ ਰਾਖੋ ਸ਼ਰਮਾ।
ਉਹਨਾਂ ਨੇ ਤਾਂ ਕੀ ਨੀਚ ਕਰਮਾਂ ਵਾਲੇ ਹੋਣਾ ਹੈ। ਸਾਨੂੰ ਸਮਝਾਉਂਦੇ ਹਨ ਕਿ ਸਾਡੇ ਅੰਦਰ ਕਿਤਨੀ ਨਿਮਰਤਾ ਹੋਣੀ ਚਾਹੀਦੀ ਹੈ, ਕਿਤਨੀ ਆਜਜ਼ੀ ਹੋਣੀ ਚਾਹੀਦੀ ਹੈ। ਰਵਿਦਾਸ ਦੀ ਮਹਾਤਮਾ ਬਾਣੀ ਪੜ੍ਹ ਕੇ ਦੇਖੋ, ਜਾਤੀ ਹੋਛੀ ਪਾਤੀ ਹੋਛੀ। ਰਾਜੇ ਮਹਾਰਾਜੇ ਵੀ ਆਪ ਨੂੰ ਨਮਸਕਾਰ ਕਰਦੇ ਸੀ, ਮੱਥੇ ਟੇਕਦੇ ਸੀ, ਲੇਕਿਨ ਫਿਰ ਵੀ ਆਪਣੇ ਅੰਦਰ ਕਿਤਨੀ ਨਿਮਰਤਾ ਹੈ। ਜਿਤਨੀ ਨਿਮਰਤਾ ਹੋਵੇਗੀ ਉਤਨਾ ਸਾਡਾ ਖਿਆਲ ਮਾਲਕ ਦੀ ਭਗਤੀ ਤਰਫ ਜਾਵੇਗਾ। ਇਸੇ ਵਾਸਤੇ ਗੁਰੂ ਸਾਹਿਬਾਨ ਨੇ, ਸੰਤਾਂ ਮਹਾਤਮਾ ਨੇ ਸਾਧ ਸੰਗਤ ਦੀ ਸੇਵਾ 'ਤੇ ਇਤਨਾ ਜ਼ੋਰ ਦਿੱਤਾ ਹੈ, ਕਿਉਂਕਿ ਸੇਵਾ ਦੇ ਜ਼ਰੀਏ ਖੁਦ ਬ ਖੁਦ ਸਾਡੇ ਅੰਦਰ ਨਿਮਰਤਾ ਪੈਦਾ ਹੋ ਜਾਂਦੀ ਹੈ, ਆਰਜ਼ੀ ਪੈਦਾ ਹੋ ਜਾਂਦੀ ਹੈ। ਜਿਹੜਾ ਜਾਤ ਪਾਤ ਦਾ ਸਾਡੇ ਅੰਦਰ ਹੰਕਾਰ ਹੈ, ਊਚ ਨੀਚ ਦਾ ਸਾਡੇ ਅੰਦਰ ਹੰਕਾਰ ਹੈ, ਅਮੀਰੀ ਗਰੀਬੀ ਦਾ ਸਾਡੇ ਅੰਦਰ ਹੰਕਾਰ ਹੈ, ਉਹ ਆਪਣੇ ਆਪ ਹੀ ਸਾਡੇ ਅੰਦਰੋਂ ਨਿਕਲ ਜਾਂਦਾ ਹੈ। ਇਸੇ ਵਾਸਤੇ ਗੁਰੂ ਸਾਹਿਬ ਨੇ ਗੁਰੂ ਕਾ ਲੰਗਰ ਜਾਰੀ ਕੀਤਾ ਸੀ। ਇੱਕੋ ਜਿੱਕੋ ਜੇ ਬੈਠ ਕੇ ਖਾਣਾ ਬਣਾਵਾਂਗੇ, ਖਾਵਾਂਗੇ, ਵਰਤਾਵਾਂਗੇ, ਸਾਡੇ ਅੰਦਰ ਏਕਤਾ ਆਵੇਗੀ। ਇੱਕੋ ਜਿੱਕੋ ਜਿਹਾ ਅਸੀਂ ਮਹਿਸੂਸ ਕਰਾਂਗੇ, ਇਹ ਜਾਤਾਂ ਪਾਤਾਂ ਦਾ ਹੰਕਾਰ ਸਾਡੇ ਅੰਦਰੋਂ ਦੂਰ ਹੋਵੇਗਾ, ਊਚ ਨੀਚ ਦਾ ਹੰਕਾਰ ਸਾਡੇ ਅੰਦਰੋਂ ਦੂਰ ਹੋਵੇਗਾ, ਅਫਸਰੀ ਮਤੈਤੀ ਦਾ ਜਿਹੜਾ ਫਰਕ ਹੈ ਉਹ ਸਾਡੇ ਅੰਦਰੋਂ ਦੂਰ ਹੋਵੇਗਾ। ਸਾਡੇ ਅੰਦਰ ਨਿਮਰਤਾ ਪੈਦਾ ਹੋਵੇਗੀ, ਸਾਡੇ ਅੰਦਰ ਆਜ਼ੀ ਪੈਦਾ ਹੋਵੇਗੀ। ਇਸ ਵਾਸਤੇ ਸਵਾਮੀ ਜੀ ਪਿਆਰ ਨਾਲ ਸਮਝਾਉਂਦੇ ਹਨ ਕਿ ਅਗਰ ਤੁਸੀਂ ਮਾਲਕ ਦੀ ਭਗਤੀ ਕਰਨਾ ਚਾਹੁੰਦੇ ਹੋ, ਬਰਤਨ ਨੂੰ ਸਾਫ਼ ਕਰਨਾ ਚਾਹੀਦਾ ਹੈ। ਅਗਰ ਬਰਤਨ ਇੱਕ ਭਰਿਆ ਹੋਇਆ ਹੈ, ਮਿੱਟੀ ਦੇ ਨਾਲ ਭਰਿਆ ਹੋਇਆ ਹੈ, ਉਹ ਦੁੱਧ ਰੱਖਣ ਦੇ ਕਾਬਲ ਨਹੀਂ ਹੋ ਸਕਦਾ। ਉਹਨੂੰ ਅੱਛੀ ਤਰ੍ਹਾਂ ਸਫਾਈ ਕਰਨੀ ਪੈਂਦੀ ਹੈ, ਪਾਣੀ ਨਾਲ ਧੋਣਾ ਪੈਂਦਾ ਹੈ, ਤਾਂ ਉਹ ਇਸਤੇਮਾਲ ਕਰਨ ਦੇ ਕਾਬਲ ਬਣਦਾ ਹੈ। ਸੋ ਸੇਵਾ ਦੇ ਜ਼ਰੀਏ ਅਸੀਂ ਉਸ ਬਰਤਨ ਨੂੰ ਨਿਮਰਤਾ ਦੇ ਨਾਲ ਭਰਨਾ ਹੈ, ਉਸ ਨੂੰ ਆਰਜ਼ੀ ਦੇ ਨਾਲ ਭਰਨਾ ਹੈ, ਤਾਂ ਕਿ ਉਸ ਦੇ ਅੰਦਰ ਅੰਮ੍ਰਿਤ ਰੂਪੀ ਨਾਮ ਅਸੀਂ ਪਾ ਸਕੀਏ, ਜਿਸ ਨੂੰ ਪੀ ਕੇ ਹੀ, ਜਿਸ ਨੂੰ ਪਾ ਕੇ ਹੀ ਅਸੀਂ ਅਮਰ ਹੋ ਸਕਦੇ ਹਾਂ, ਮਰਨ ਜੰਮਣ ਦੇ ਦੁੱਖਾਂ ਤੋਂ ਛੁਟਕਾਰਾ ਹਾਸਲ ਕਰ ਸਕਦੇ ਹਾਂ। ਇਸ ਵਾਸਤੇ ਸਵਾਮੀ ਜੀ ਫਰਮਾਉਂਦੇ ਹਨ, ਕਾਮ ਕ੍ਰੋਧ ਤੋਂ ਵੀ ਬਚਣਾ ਚਾਹੀਦਾ ਹੈ ਔਰ ਮਨ ਵਿੱਚ ਨਿਮਰਤਾ ਔਰ ਆਰਜ਼ੀ ਪੈਦਾ ਕਰਨੀ ਚਾਹੀਦੀ ਹੈ। दीन गरीबी चित में तारना, काम क्रोध से बचना, प्रीत प्रतीत गुरु की करना, नाम रसायन काटे में जरना। ਹੁਣ ਆਪ ਸਮਝਾਉਂਦੇ ਹਨ, ਗੱਲੀ ਬਾਤੀ ਸਾਡੇ ਅੰਦਰ ਨਿਮਰਤਾ ਪੈਦਾ ਨਹੀਂ ਹੋ ਸਕਦੀ। ਸੋਚਣ ਸਮਝਣ ਨਾਲ ਸਾਡਾ ਖਿਆਲ ਕਾਮ ਕ੍ਰੋਧ ਚੋਂ ਨਹੀਂ ਨਿਕਲਦਾ। ਇਸ ਦੇ ਵਾਸਤੇ ਸਾਨੂੰ ਗੁਰਮੁਖਾਂ ਦੀ ਸੰਗਤ ਕਰਨੀ ਪੈਂਦੀ ਹੈ, ਗੁਰਮੁਖਾਂ ਦੀ ਸੋਬਤ ਕਰਨੀ ਪੈਂਦੀ ਹੈ, ਉਹਨਾਂ ਦੇ ਦੱਸੇ ਹੋਏ ਉਪਦੇਸ਼ ਉੱਤੇ ਚੱਲਣਾ ਪੈਂਦਾ ਹੈ, ਕਿਉਂਕਿ ਸਾਡਾ ਮਨ ਸੰਗਤ ਔਰ ਸੋਬਤ ਦਾ ਬਹੁਤ ਜਲਦੀ ਅਸਰ ਲੈਂਦਾ ਹੈ। ਤੁਸੀਂ ਜੁਆਰੀਆਂ ਕੋਲ ਚਲੇ ਜਾਓ, ਜੂਆ ਖੇਡਣ ਦੀ ਆਦਤ ਪੈਦਾ ਹੋ ਜਾਵੇਗੀ। ਸ਼ਰਾਬੀਆਂ ਕੋਲ ਬੈਠਣਾ ਉੱਠਣਾ ਸ਼ੁਰੂ ਕਰ ਦੇਵੋ, ਸ਼ਰਾਬ ਪੀਣ ਦੀ ਆਦਤ ਪੈਦਾ ਹੋ ਜਾਵੇਗੀ। ਮਾਲਕ ਦੇ ਭਗਤ, ਮਾਲਕ ਦੇ ਭਗਤੀ, ਮਾਲਕ ਦੇ ਪਿਆਰ ਵਿੱਚ ਲੱਗੇ ਹੋਏ ਹਨ। ਜਦੋਂ ਅਸੀਂ ਉਹਨਾਂ ਦੀ ਸੰਗਤ ਔਰ ਸੋਬਤ ਕਰਦੇ ਹਾਂ, ਉਹ ਵੀ ਉਹਨਾਂ ਨੂੰ ਦੇਖ ਕੇ ਸਾਡੇ ਅੰਦਰ ਵੀ ਮਾਲਕ ਦੇ ਭਗਤੀ ਦਾ ਸ਼ੌਕ ਔਰ ਪਿਆਰ ਪੈਦਾ ਹੋ ਜਾਂਦਾ ਹੈ। ਉਹਨਾਂ ਦੀ ਨਿਮਰਤਾ ਔਰ ਹਾਜ਼ਰੀ ਦੇਖ ਕੇ ਸਾਡੇ ਅੰਦਰ ਵੀ ਉਹ ਨਿਮਰਤਾ ਔਰ ਹਾਜ਼ਰੀ ਹਾਸਲ ਕਰਨ ਦਾ ਖਿਆਲ ਪੈਦਾ ਹੋ ਜਾਂਦਾ ਹੈ। ਇਸੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ, ਗੋਬਿੰਦ ਜੀਓ ਸਤ ਸੰਗਤ ਮੇਲ ਹਰ ਧਿਆਈਏ। ਐ ਪ੍ਰਮਾਤਮਾ ਸਾਧੂ ਸੰਤਾਂ ਮਹਾਤਮਾ ਦੀ ਸੰਗਤ ਔਰ ਸੋਬਤ ਦੇ, ਤਾਂ ਕਿ ਤੇਰਾ ਪਤਾ ਲੱਗੇ, ਤੇਰੀ ਭਗਤੀ ਦੀ ਤਰਫ ਸਾਡਾ ਖਿਆਲ ਜਾਵੇ। ਸੋ ਮਹਾਤਮਾ ਸਤਸੰਗ ਦੇ ਜ਼ਰੀਏ ਹੀ ਸਾਡੇ ਅੰਦਰ ਮਾਲਕ ਦੇ ਮਿਲਣ ਦਾ ਸ਼ੌਕ ਔਰ ਪਿਆਰ ਪੈਦਾ ਕਰਦੇ ਹਨ। ਇਸੇ ਵਾਸਤੇ ਪੰਜਵੀਂ ਪਾਤਸ਼ਾਹੀ ਕਹਿੰਦੇ, ਜਿਨਕੇ ਬਾਂਧੇ ਕਾਟੇ, ਜਿਨਕੇ ਬੰਧਨ ਕਾਟੇ ਸਤਿਗੁਰ ਤਿਨ ਸਾਧ ਸੰਗਤ ਲੈ ਬੁਲਾਈ। ਜਿਨ੍ਹਾਂ ਜੀਵਾਂ ਨੂੰ ਮਹਾਤਮਾ ਦੇਹ ਦੀਆਂ ਬੰਧਨਾਂ ਤੋਂ ਆਜ਼ਾਦ ਕਰਨਾ ਚਾਹੁੰਦੇ ਹਨ, ਸਭ ਤੋਂ ਪਹਿਲਾਂ ਉਹਨਾਂ ਨੂੰ ਆਪਣੀ ਸੰਗਤ ਵਿੱਚ ਲਿਆਉਂਦੇ ਹਨ, ਉਹਨਾਂ ਨੂੰ ਆਪਣੀ ਸੋਬਤ ਵਿੱਚ ਲਿਆਉਂਦੇ ਹਨ। ਉਹਨਾਂ ਦੇ ਸਤਸੰਗ ਵਿੱਚ ਆ ਕੇ ਪਤਾ ਲੱਗਦਾ ਹੈ ਕਿ ਆਤਮਾ ਔਰ ਪਰਮਾਤਮਾ ਦਾ ਰਿਸ਼ਤਾ ਕੀ ਹੈ, ਆਤਮਾ ਔਰ ਪਰਮਾਤਮਾ ਦੇ ਦਰਮਿਆਨ ਰੁਕਾਵਟ ਕਿਸ ਚੀਜ਼ ਦੀ ਹੈ,
ਔਰ ਉਸ ਰੁਕਾਵਟ ਨੂੰ ਕਿਸ ਤਰ੍ਹਾਂ ਅਸੀਂ ਆਪਣੇ ਅੰਦਰੋਂ ਦੂਰ ਕਰਨਾ ਹੈ। ਇਸ ਵਾਸਤੇ ਸਵਾਮੀ ਜੀ ਕਹਿੰਦੇ, ਅਗਰ ਮਾਲਕ ਨੂੰ ਮਿਲਣਾ ਚਾਹੁੰਦੇ ਹੋ, ਨਿਮਰਤਾ ਔਰ ਆਜ਼ਦੀ ਪੈਦਾ ਕਰਨਾ ਚਾਹੁੰਦੇ ਹੋ, ਕਾਮ ਕ੍ਰੋਧ ਚੋਂ ਖਿਆਲ ਕੱਢਣਾ ਚਾਹੁੰਦੇ ਹੋ, ਗੁਰਮੁਖਾਂ ਦੀ ਸੰਗਤ ਕਰੋ, ਗੁਰਮੁਖਾਂ ਦੀ ਸੋਬਤ ਕਰੋ। ਉਹ ਕੀ ਕਰਦੇ ਹਨ? ਉਹ ਸਾਡੇ ਖਿਆਲ ਨੂੰ ਅੰਦਰ ਸ਼ਬਦ ਦੇ ਨਾਲ ਜੋੜ ਦਿੰਦੇ ਹਨ, ਨਾਮ ਦੇ ਨਾਲ ਜੋੜ ਦਿੰਦੇ ਹਨ। ਕਿਉਂਕਿ ਸਾਡਾ ਮਨ ਲੱਜ਼ਤ ਦਾ ਆਸ਼ਿਕ ਹੈ। ਜਿਤਨਾ ਚਿਰ ਇਸ ਨੂੰ ਦੁਨੀਆ ਦੇ ਲੱਜ਼ਤ ਤੋਂ ਉੱਚੀ ਔਰ ਸੁੱਚੀ ਲੱਜ਼ਤ ਨਹੀਂ ਮਿਲਦੀ, ਇਹ ਦੁਨੀਆ ਦਾ ਮੋਹ, ਦੁਨੀਆ ਦਾ ਪਿਆਰ ਕਦੇ ਛੱਡਣ ਨੂੰ ਤਿਆਰ ਨਹੀਂ ਹੁੰਦਾ। ਇਸ ਵਾਸਤੇ ਉਹ ਸ਼ਬਦ ਔਰ ਨਾਮ ਦੀ ਇਤਨੀ ਉੱਚੀ ਔਰ ਸੁੱਚੀ ਲੱਜ਼ਤ ਹੈ, ਉਸ ਲੱਜ਼ਤ ਨੂੰ ਪਾ ਕੇ ਆਟੋਮੈਟਿਕਲੀ ਦੁਨੀਆ ਦਾ ਮੋਹ, ਦੁਨੀਆ ਦਾ ਪਿਆਰ ਛੱਡ ਦਿੰਦਾ ਹੈ। ਗੁਰੂ ਸਾਹਿਬ ਨੇ ਕਿਹਾ ਸੀ, ਗੁਰ ਕਾ ਸ਼ਬਦ ਮਹਾਰਸ ਮੀਠਾ, ਬਿਨ ਚਾਖੇ ਸਾਧ ਨਾਏ। ਜਿਸ ਸ਼ਬਦ ਦੇ ਨਾਲ ਗੁਰਮੁਖ ਸਾਡੇ ਖਿਆਲ ਨੂੰ ਜੋੜਦੇ ਹਨ, ਉਸ ਨੂੰ ਮਹਾਰਸ ਮਿੱਠਾ ਕਹਿੰਦੇ ਹਨ, ਜਿਸ ਮਿਠਾਸ ਨੂੰ ਕੋਈ ਬਿਆਨ ਹੀ ਨਹੀਂ ਕਰ ਸਕਦਾ। ਗੁਰੂ ਸਾਹਿਬ ਕਹਿੰਦੇ ਉਹਦਾ ਚੱਖਣ ਨਾਲ ਤਲਕ ਹੈ, ਉਹਦਾ ਟੇਸਟ ਕਰਨ ਨਾਲ ਤਲਕ ਹੈ। ਉਹ ਗੱਲਾਂ ਬਾਤਾਂ ਦਾ ਮਜ਼ਮੂਨ ਨਹੀਂ ਹੈ, ਉਹ ਗੂੰਗੇ ਦਾ ਗੁੜ ਹੈ। ਗੂੰਗੇ ਨੂੰ ਤੁਸੀਂ ਮਠਿਆਈ ਖਾਣ ਨੂੰ ਦਿਓ, ਪੁੱਛੋ ਕੀ ਸਵਾਦ ਹੈ, ਗੁਣ ਗੁਣ ਕਰਕੇ ਚੁੱਪ ਹੋ ਜਾਂਦਾ ਹੈ, ਉਹ ਸਮਝਾ ਨਹੀਂ ਸਕਦਾ। ਇਸੇ ਤਰ੍ਹਾਂ ਉਸਦੀ ਲੱਜ਼ਤ ਜ਼ਬਾਨ ਦੇ ਨਾਲ ਕਦੇ ਬਿਆਨ ਨਹੀਂ ਕੀਤੀ ਜਾ ਸਕਦੀ। ਗੁਰੂ ਸਾਹਿਬ ਕਹਿੰਦੇ, ਹਰ ਹਰ ਨਾਮ ਅੰਮ੍ਰਿਤ ਰਸ ਮਿੱਠਾ। ਉਹ ਨਾਮ ਅੰਮ੍ਰਿਤ ਹੈ ਔਰ ਉਸਦੀ ਲੱਜ਼ਤ ਬਹੁਤ ਮਿੱਠੀ ਹੈ। ਮਿੱਠੀ ਇਸੇ ਵਾਸਤੇ ਕਹਿੰਦੇ ਹਨ ਕਿ ਹੁਣ ਜਿਹੜੇ ਪੁੱਤਰਾਂ ਧੀਆਂ ਦੇ ਪਿਆਰ ਮਿੱਠੇ ਲੱਗਦੇ ਹਨ, ਕੌਮਾਂ ਮਸਬਾਂ ਮੁਲਕਾਂ ਦੇ ਝਗੜੇ ਮਿੱਠੇ ਲੱਗਦੇ ਹਨ, ਸ਼ਰਾਬਾਂ ਕਬਾਬਾਂ ਦੀਆਂ ਲਸਤਾਂ ਮਿੱਠੀਆਂ ਲੱਗਦੀਆਂ ਹਨ, ਧਨ ਦੌਲਤ ਦੀ ਭਟਕਣਾ ਔਰ ਪਿਆਰ ਮਿੱਠਾ ਲੱਗਦਾ ਹੈ। ਇਹ ਸਭ ਫਿੱਕਾ ਲੱਗਣਾ ਸ਼ੁਰੂ ਹੋ ਜਾਵੇਗਾ। ਜਿਸ ਨੂੰ ਹੀਰੇ ਜਵਾਹਰਾਤ ਮਿਲਣਗੇ, ਉਹ ਕਿਉਂ ਕੌਡੀਆਂ ਮਗਰ ਦਰ ਬਦਰ ਠੋਕਰਾਂ ਖਾਂਦੇ ਹਨ। ਇਸ ਵਾਸਤੇ ਗੁਰਮੁਖ ਸਾਡੇ ਖਿਆਲ ਨੂੰ ਅੰਦਰ ਸ਼ਬਦ ਦੇ ਨਾਲ ਜੋੜ ਦਿੰਦੇ ਹਨ। ਇਸੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ, ਗੁਰ ਸ਼ਬਦ ਦੀ ਸੱਚੀ ਲਿਵ ਲਾਏ। ਜਦੋਂ ਗੁਰਮੁਖਾਂ ਦੇ ਜ਼ਰੀਏ ਅਸੀਂ ਸ਼ਬਦ ਦੇ ਨਾਲ ਖਿਆਲ ਜੋੜ ਲੈਂਦੇ ਹਾਂ, ਝੂਠੀ ਦੁਨੀਆ 'ਚੋਂ ਝੂਠਾ ਮੋਹ, ਝੂਠਾ ਪਿਆਰ ਸਾਡਾ ਅੰਦਰ ਨਿਕਲ ਜਾਂਦਾ ਹੈ। ਸੱਚੇ ਪਰਮਾਤਮਾ ਦਾ ਸੱਚਾ ਮੋਹ, ਸੱਚਾ ਪਿਆਰ ਸਾਡੇ ਅੰਦਰ ਪੈਦਾ ਹੋ ਜਾਂਦਾ ਹੈ। ਵੈਸੇ ਤਾਂ ਕਿਸੇ ਮਹਾਤਮਾ ਦੀ ਬਾਣੀ ਪੜ੍ਹ ਕੇ ਦੇਖੋ, ਹਰ ਇੱਕ ਮਹਾਤਮਾ ਦਾ ਇੱਕੋ ਹੀ ਤਜਰਬਾ ਹੈ, ਇੱਕੋ ਹੀ ਸੰਦੇਸ਼ ਹੈ, ਇੱਕੋ ਹੀ ਉਪਦੇਸ਼ ਹੈ। ਹਰ ਇੱਕ ਮਹਾਤਮਾ ਦੀ ਬਾਣੀ ਅੰਦਰ ਤੁਕ ਤੁਕ, ਇੱਕ ਇੱਕ ਲਫ਼ਜ਼ ਸ਼ਬਦ ਔਰ ਨਾਮ ਦੀ ਮਹਿਮਾ ਕਰਦਾ ਹੈ। ਮਹਾਤਮਾ ਤਾਂ ਪ੍ਰਚਾਰ ਹੀ ਸ਼ਬਦ ਦਾ ਕਰਦੇ ਹਨ, ਨਾਮ ਦਾ ਕਰਦੇ ਹਨ। ਸੋ ਕਿਸੇ ਮਹਾਤਮਾ ਦੇ ਸਤਸੰਗ ਵਿੱਚ ਚਲੇ ਜਾਓ, ਉਹ ਹਮੇਸ਼ਾ ਸ਼ਬਦ ਦੀ ਹੀ ਮਹਿਮਾ ਕਰਦੇ ਹਨ, ਨਾਮ ਦੀ ਹੀ ਮਹਿਮਾ ਕਰਦੇ ਹਨ। ਕਈਆਂ ਨੇ ਇਸ ਨੂੰ ਸੀਨਾ ਬਸੀਨਾ ਰਾਜ ਰੱਖਿਆ ਹੈ, ਗੁਰੂ ਸੇਵਕ ਨੂੰ ਸਮਝਾਉਂਦਾ ਚੱਲਿਆ ਆ ਰਿਹਾ ਹੈ। ਕਈਆਂ ਮਹਾਤਮਾ ਨੇ ਸ਼ਬਦ ਦਾ ਨਾਮ ਦੇ ਮਤਲਬ ਆਪਣੇ ਬਾਣੀ ਅੰਦਰ ਇਸ਼ਾਰੇ ਕਰ ਦਿੱਤੇ ਹਨ। ਕਈਆਂ ਮਹਾਤਮਾ ਨੂੰ ਬੜਾ ਖੋਲ੍ਹ ਕੇ ਉਸ ਦੇ ਮਤਲਬ ਸਮਝਾਉਣ ਦਾ ਮੌਕਾ ਮਿਲਿਆ ਹੈ। ਸਵਾਮੀ ਜੀ ਮਹਾਰਾਜ ਇੱਕ ਐਸੇ ਮਹਾਤਮਾ ਆਏ ਹਨ, ਜਿਨ੍ਹਾਂ ਨੂੰ ਉਸ ਸ਼ਬਦ ਜਾਂ ਨਾਮ ਦੇ ਮੁਤਲਕ ਬਹੁਤ ਹਰ ਪਹਿਲੂ ਤੋਂ ਖੋਲ੍ਹ ਕੇ ਸਮਝਾਉਣ ਦਾ ਮੌਕਾ ਮਿਲਿਆ ਹੈ। ਇਸ ਵਾਸਤੇ ਕਹਿੰਦੇ ਹਨ ਕਿ ਸ਼ਬਦ ਦੋ ਕਿਸਮ ਦਾ ਹੈ, ਇੱਕ ਵਰਣਾਤਮਿਕ ਸ਼ਬਦ ਹੈ, ਦੂਸਰਾ ਤੁਲਨਾਤਮਿਕ ਸ਼ਬਦ ਹੈ। ਵਰਣਾਤਮਿਕ ਸ਼ਬਦ ਆਪ ਉਸ ਨੂੰ ਕਹਿੰਦੇ ਹਨ ਜੋ ਲਿਖਣ, ਪੜ੍ਹਨ, ਬੋਲਣ ਵਿੱਚ ਆਉਂਦੇ ਹਨ। ਜਿਤਨੇ ਵੀ ਆਪੋ ਆਪਣੇ ਪਿਆਰ ਵਿੱਚ ਆ ਕੇ ਆਪਾਂ ਪਰਮਾਤਮਾ ਦੇ ਨਾਮ ਰੱਖੇ ਹੋਏ ਹਨ, ਅੱਲਾ, ਵਾਹਿਗੁਰੂ, ਹਰੀ ਓਮ, ਪਰਮੇਸ਼ਵਰ ਵਗੈਰਾ, ਰਾਧਾ ਸਵਾਮੀ ਵੀ, ਇਹ ਸਭ ਵਰਣਾਤਮਿਕ ਸ਼ਬਦ ਹਨ। ਕਿਉਂਕਿ ਲਿਖਣ ਵਿੱਚ ਆਉਂਦੇ ਹਨ, ਪੜ੍ਹਨ ਵਿੱਚ ਆਉਂਦੇ ਹਨ, ਬੋਲਣ ਵਿੱਚ ਆਉਂਦੇ ਹਨ। ਹਰ ਇੱਕ ਲਫ਼ਜ਼ ਦੀ ਤੁਸੀਂ ਹਿਸਟਰੀ ਟ੍ਰੇਸ ਕਰ ਸਕਦੇ ਹੋ, ਮਿਆਦ ਮੁਕਰਰ ਕਰ ਸਕਦੇ ਹੋ, ਟਾਈਮ ਮੁਕਰਰ ਕਰ ਸਕਦੇ ਹੋ। ਲੇਕਿਨ ਹਰ ਇੱਕ ਮਹਾਤਮਾ ਤੁਲਨਾਤਮਿਕ ਨਾਮ ਦੀ ਮਹਿਮਾ ਕਰਦਾ ਹੈ, ਜਿਸ ਨੂੰ ਗੁਰੂ ਘਰ ਨੇ ਸੱਚਾ ਨਾਮ ਕਹਿ ਕੇ ਬਿਆਨ ਕੀਤਾ ਹੈ। ਜਿਹੜਾ ਅੱਖਾਂ ਨਾਲ ਦੇਖਿਆ ਨਹੀਂ ਜਾ ਸਕਦਾ, ਜ਼ਬਾਨ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ, ਕੰਨਾਂ ਨਾਲ ਸੁਣਿਆ ਨਹੀਂ ਜਾ ਸਕਦਾ, ਜਿਹੜਾ ਲਿਖਣ ਵਿੱਚ ਨਹੀਂ ਆਉਂਦਾ, ਪੜ੍ਹਨ ਵਿੱਚ ਨਹੀਂ ਆਉਂਦਾ, ਬੋਲਣ ਵਿੱਚ ਨਹੀਂ ਆਉਂਦਾ, ਜਿਸ ਦੀ ਕੋਈ ਹਿਸਟਰੀ ਨਹੀਂ ਟ੍ਰੇਸ ਕਰ ਸਕਦਾ, ਮਿਆਦ ਨਹੀਂ ਮੁਕਰਰ ਕਰ ਸਕਦਾ, ਟਾਈਮ ਨਹੀਂ ਮੁਕਰਰ ਕਰ ਸਕਦਾ, ਕਿਉਂਕਿ ਉਸ ਨਾਮ ਨੇ ਤਾਂ ਦੁਨੀਆ ਦੀ ਰਚਨਾ ਪੈਦਾ ਕੀਤੀ ਹੈ। ਉਸ ਦੇ ਆਧਾਰ ਤਾਂ ਖੰਡ ਬ੍ਰਹਿਮੰਡ ਖੜੇ ਹਨ। ਇਸੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ, ਨਾਮੇ ਹੀ ਤੇ ਸਭ ਕੁਛ ਹੁਆ। ਜੋ ਕੁਛ ਤੁਸੀਂ ਦੁਨੀਆ ਅੰਦਰ ਅੱਖਾਂ ਨਾਲ ਦੇਖਦੇ ਹੋ, ਇਹ ਨਾਮ ਨੇ ਪੈਦਾ ਕੀਤਾ ਹੈ।
ਜੋ ਦੇਖਦੇ ਹਾਂ ਇਹਨੇ ਨਾਸ਼ ਹੋ ਜਾਣਾ ਹੈ, ਰਚਨਾ ਨੇ ਫਨਾ ਹੋ ਜਾਣਾ ਹੈ। ਲੇਕਿਨ ਇਸ ਤੋਂ ਪੈਦਾ ਕਰਨ ਵਾਲੀ ਉਹ ਜਿਹੜੀ ਕ੍ਰੀਏਟਿਵ ਪਾਵਰ ਹੈ ਉਹ ਕਦੇ ਨਾਸ਼ ਨਹੀਂ ਹੁੰਦੀ, ਕਦੇ ਫਨਾ ਨਹੀਂ ਹੁੰਦੀ। ਇਸੇ ਵਾਸਤੇ ਗੁਰੂ ਘਰ ਕਹਿੰਦਾ ਖੋਜਤ ਖੋਜਤ ਖੋਜੀਏ ਨਾਮ ਬਿਨਾ ਸਭ ਕੂੜ। ਅਸੀਂ ਖੋਜ ਖੋਜ ਕੇ ਰਿਸਰਚ ਕਰ ਕਰਕੇ ਇਸ ਨੁਕਤੇ ਔਰ ਪੁਆਇੰਟ ਤੇ ਪਹੁੰਚੇ ਹਾਂ ਕਿ ਉਸ ਨਾਮ ਤੋਂ ਬਗੈਰ ਸਭ ਕੂੜ ਹੈ, ਸਭ ਨੇ ਨਾਸ਼ ਹੋ ਜਾਣਾ ਹੈ, ਸਭ ਨੇ ਫਨਾ ਹੋ ਜਾਣਾ ਹੈ। ਅਸੀਂ ਗੁਰਮੁਖਾਂ ਕੋਲ ਜਾ ਕੇ ਉਸ ਨਾਮ ਦੀ ਸੋਝੀ ਹਾਸਲ ਕਰਨਾ ਚਾਹੁੰਦੇ ਹਾਂ, ਉਸ ਨਾਮ ਦੇ ਮੁਤਲਕ ਪਤਾ ਕਰਨਾ ਚਾਹੁੰਦੇ ਹਾਂ। ਉਹ ਨਾਮ ਕਿੱਥੇ ਹੈ? ਮਹਾਤਮਾ ਕਹਿੰਦੇ ਸਰੀਰੋਂ ਬਾਹਰ ਕੋ ਭਾਲਣ ਜਾਏ, ਨਾਮ ਨਾ ਲਏ ਬਹੁਤ ਪੁਕਾਰ ਦੁੱਖ ਪਾਏ। ਜਿਹੜੇ ਉਸ ਨਾਮ ਨੂੰ ਸਰੀਰ ਔਰ ਦੇਹ ਤੋਂ ਬਾਹਰੋਂ ਢੂੰਡਣ ਦੀ ਕੋਸ਼ਿਸ਼ ਕਰਦੇ ਹਨ ਉਹ ਤਾਂ ਬਗਾਰੀਆਂ ਵਾਂਗੂ ਆਪਣੇ ਕੀਮਤੀ ਵਕਤ ਨੂੰ ਜ਼ਾਇਆ ਕਰ ਰਹੇ ਹਨ। ਬਗਾਰੀ ਕੌਣ ਹੁੰਦਾ ਹੈ? ਜਿਹੜਾ ਸਾਰਾ ਦਿਨ ਮਿਹਨਤ ਕਰਦਾ ਹੈ, ਟੁੱਟ ਟੁੱਟ ਕੇ ਮਰ ਜਾਂਦਾ ਹੈ, ਖੂਨ ਪਸੀਨਾ ਇਹ ਕਰ ਦਿੰਦਾ ਹੈ। ਜਿਸ ਗਰੀਬ ਦੇ ਹੱਥ ਪੱਲੇ ਕੁਝ ਵੀ ਨਹੀਂ ਆਉਂਦਾ। ਅਗਰ ਕੋਈ ਚੀਜ਼ ਕਿਸੇ ਦੇ ਘਰ ਦੇ ਅੰਦਰ ਗੁੰਮ ਹੋ ਜਾਵੇ, ਜੇ ਉਹ ਘਰ ਦੇ ਅੰਦਰ ਵੜ ਕੇ ਭਲਾ ਮਾਨਸ ਖੋਜ ਕਰੇਗਾ ਫਿਰ ਹੀ ਉਹ ਵਸਤੂ ਨੂੰ ਪਾ ਸਕੇਗਾ। ਜੇ ਉਹ ਸੜਕਾਂ 'ਤੇ ਢੂੰਡਣਾ ਸ਼ੁਰੂ ਕਰ ਦੇਵੇ, ਖੇਤਾਂ 'ਤੇ ਜਾ ਕੇ ਢੂੰਡਣਾ ਸ਼ੁਰੂ ਕਰ ਦੇਵੇ, ਉਸ ਵਸਤੂ ਨੂੰ ਉਹ ਹਾਸਲ ਕਿਸ ਤਰ੍ਹਾਂ ਕਰ ਸਕਦਾ ਹੈ? ਇਸ ਵਾਸਤੇ ਗੁਰੂ ਸਾਹਿਬ ਕਹਿੰਦੇ 9 ਦਰਵਾਜ਼ੇ 10ਵੇਂ ਮੁਕਤਾ ਅਨਹਦ ਸ਼ਬਦ ਵਜਾਵਣਿਆ। ਸਾਡਾ ਰੂਹਾਨੀ ਸਫ਼ਰ ਪੈਰਾਂ ਦੇ ਤਲਿਆਂ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਹੈ। ਇਸ ਦੀਆਂ 2 ਮੰਜ਼ਿਲਾਂ ਹਨ, ਇੱਕ ਅੱਖਾਂ ਤੱਕ ਹੈ, ਇੱਕ ਅੱਖਾਂ ਤੋਂ ਉੱਪਰ ਹੈ। ਜਿਸਮ ਦੇ ਅੰਦਰ ਜਿਹੜੇ ਰੂਹ ਔਰ ਮਨ ਦੀ ਜਗ੍ਹਾ ਹੈ, ਜਿਸ ਨੂੰ ਸਵਾਮੀ ਜੀ ਨੇ 10ਵੀਂ ਖਿੜਕੀ ਕਹਿ ਕੇ ਬਿਆਨ ਕੀਤਾ ਹੈ, ਕਿਉਂਕਿ 9 ਖਿੜਕੀਆਂ ਬਾਹਰ ਦੀ ਤਰਫ ਖੁੱਲ੍ਹਦੀਆਂ ਹਨ, ਉਹ 10ਵੀਂ ਖਿੜਕੀ ਅੰਦਰ ਦੀ ਤਰਫ ਖੁੱਲ੍ਹਦੀ ਹੈ। ਗੁਰੂ ਨਾਨਕ ਸਾਹਿਬ 9 ਦੁਆਰੇ ਕਹਿ ਕੇ ਬਿਆਨ ਕਰਦੇ ਹਨ ਔਰ ਉਸ ਨੂੰ ਘਰ ਦਰ ਕਹਿ ਕੇ ਜਗ੍ਹਾ ਨੂੰ ਘਰ ਦਰ ਕਹਿੰਦੇ ਹਨ, ਮੁਕਤੀ ਦਾ ਦਰਵਾਜ਼ਾ ਕਹਿੰਦੇ ਹਨ। ਇੱਥੋਂ ਖਿਆਲ ਉਤਰ ਕੇ ਇਹਨਾਂ 9 ਦੁਆਰਿਆਂ ਦੇ ਜ਼ਰੀਏ ਸਾਰੀ ਦੁਨੀਆ ਦੇ ਅੰਦਰ ਫੈਲ ਜਾਂਦਾ ਹੈ। ਸਾਡਾ ਜਿਹੜਾ ਅਸਲੀ ਘਰ ਦਾ ਦਰਵਾਜ਼ਾ ਹੈ ਉਹ ਅੱਖਾਂ ਦੇ ਪਿੱਛੇ ਹੈ। ਸੋ ਅਸੀਂ ਆਪਣੇ ਖਿਆਲ ਨੂੰ ਅੱਗੇ ਸਵਾਮੀ ਜੀ ਸਮਝਾਉਣਗੇ, ਫੈਲੇ ਹੋਏ ਵਿਚਾਰ ਨੂੰ ਵਾਪਸ ਲਿਆ ਕੇ ਅੱਖਾਂ ਪਿੱਛੇ ਇਕੱਠਾ ਕਰਨਾ ਹੈ। ਆਪਣੇ ਘਰ ਦੇ ਦਰਵਾਜ਼ੇ ਦੀ ਨਿਸ਼ਾਨੀ ਕੀ ਹੈ ਕਿ ਅਸਲੀ ਘਰ ਦੇ ਦਰਵਾਜ਼ੇ 'ਤੇ ਪਹੁੰਚੇ ਹਾਂ ਕਿ ਹੋਰ ਹੀ ਜਗ੍ਹਾ ਐਵੇਂ ਭਟਕਦੇ ਫਿਰਦੇ ਹਾਂ। ਗੁਰੂ ਸਾਹਿਬ ਕਹਿੰਦੇ ਅਨਹਦ ਸ਼ਬਦ ਵਜਾਵਣਿਆ। ਤੁਹਾਡੇ ਅਸਲੀ ਮੁਕਤੀ ਦੇ ਦਰਵਾਜ਼ੇ 'ਤੇ, ਘਰ ਦੇ ਦਰਵਾਜ਼ੇ 'ਤੇ ਅਨਹਦ ਸ਼ਬਦ ਵੱਜਦਾ ਹੈ। ਅਨਹਦ ਸ਼ਬਦ ਤੁਨਕਾਰਾਂ ਦੇਣ ਲੱਗਾ ਹੋਇਆ ਹੈ। ਉਹ ਦਿਨ ਨੂੰ ਵੀ ਵੱਜਦਾ ਹੈ, ਉਹ ਰਾਤ ਨੂੰ ਵੀ ਵੱਜਦਾ ਹੈ। ਇਹ ਉਸ ਸ਼ਬਦ ਦੀ ਨਿਸ਼ਾਨੀ ਹੈ। ਸੋ ਅੱਖਾਂ ਪਿੱਛੇ ਆ ਕੇ ਅਸੀਂ ਉਸ ਸ਼ਬਦ ਦੀਆਂ ਤੁਨਕਾਰ ਧੁਨਾਂ ਨੂੰ ਸੁਣਨਾ ਹੈ, ਉਸ ਧੁਨੀ ਨੂੰ ਸੁਣਨਾ ਹੈ, ਉਸ ਨਿਰਮਲ ਨਾਦ ਨੂੰ ਪਕੜਨਾ ਹੈ। ਉਸ ਦੇ ਅੰਦਰ ਪ੍ਰਕਾਸ਼ ਵੀ ਹੈ, ਉਸ ਦੇ ਅੰਦਰ ਜੋਤ ਵੀ ਹੈ, ਉਸ ਦੇ ਅੰਦਰ ਰੋਸ਼ਨੀ ਵੀ ਹੈ। ਇਸੇ ਵਾਸਤੇ ਕਹਿੰਦੇ ਹਨ ਰਾਮ ਨਾਮ ਹੈ ਜੋਤ ਸਮਾਈ। ਉਹ ਜਿਹੜੀ ਰਾਮ ਨਾਮ ਦੀ ਜੋਤ ਸਭ ਦੇ ਅੰਦਰ ਹੈ। ਜਿੱਥੇ ਕਿਸੇ ਕੌਮ ਦਾ, ਮਜ਼ਹਬ ਦਾ, ਮੁਲਕ ਦਾ ਕਦੇ ਸਵਾਲ ਪੈਦਾ ਨਹੀਂ ਹੋ ਸਕਦਾ। ਅਸੀਂ ਉਸ ਸ਼ਬਦ ਦੀ ਖੋਜ ਕਰਨੀ ਹੈ ਜਿਹਦੇ ਅੰਦਰ ਜੋਤੀ ਵੀ ਹੈ, ਪ੍ਰਕਾਸ਼ ਵੀ ਹੈ, ਜਿਹਦੇ ਅੰਦਰ ਧੁਨੀ ਵੀ ਹੈ, ਨਾਦ ਵੀ ਹੈ, ਜਿਹਦੇ ਅੰਦਰ ਤੁਨਕਾਰ ਧੁਨਾਂ ਉੱਠਣ ਲੱਗੀਆਂ ਹੋਈਆਂ ਹਨ। ਉਹ ਸ਼ਬਦ ਚੋਰਾਂ ਅੰਦਰ ਵੀ ਹੈ, ਠੱਗਾਂ ਅੰਦਰ ਵੀ ਹੈ, ਸਾਧੂ ਸੰਤਾਂ ਮਹਾਤਮਾ ਅੰਦਰ ਵੀ ਹੈ। ਉੱਥੇ ਕਿਸੇ ਕੌਮ ਔਰ ਮਜ਼ਹਬ ਔਰ ਮੁਲਕ ਦਾ ਸਵਾਲ ਹੀ ਪੈਦਾ ਨਹੀਂ ਹੋ ਸਕਦਾ। ਗੁਰੂ ਸਾਹਿਬ ਨੇ ਸਮਝਾਇਆ ਸੀ ਅੱਖਾਂ ਬਾਝੋਂ ਵੇਖਣਾ ਬਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ ਬਿਨ ਹੱਥਾਂ ਕਰਨਾ, ਜੀਭੇ ਬਾਝੋਂ ਬੋਲਣਾ ਹੈ ਜੀਵਤ ਭਰਨਾ, ਨਾਨਕ ਹੁਕਮ ਪਛਾਣ ਕੇ ਤਿਉਂ ਖਸਮੇ ਮਿਲਣਾ। ਤੁਸੀਂ ਉਸ ਸ਼ਬਦ ਇਹ ਕਹਿ ਲਓ ਜਾਂ ਹੁਕਮ ਔਰ ਨਾਮ ਕਹਿ ਲਓ, ਉਸ ਨੂੰ ਪਕੜ ਕੇ ਆਪਣੇ ਖਸਮ ਕਿਆ ਪਰਮਾਤਮਾ ਨੂੰ ਮਿਲੋਗੇ ਜਿਹਨੂੰ ਤੁਹਾਡੀਆਂ ਅੱਖਾਂ ਕਦੇ ਨਹੀਂ ਦੇਖ ਸਕਦੀਆਂ, ਇਹ ਜ਼ੁਬਾਨ ਕਦੇ ਬਿਆਨ ਨਹੀਂ ਕਰ ਸਕਦੀ, ਇਹ ਕੰਨ ਕਦੇ ਸੁਣ ਨਹੀਂ ਸਕਦੇ, ਹੱਥ ਕਦੇ ਉਸ ਦੇ ਮੁਤਲਕ ਲਿਖ ਨਹੀਂ ਸਕਦੇ, ਪੈਰ ਤੁਹਾਨੂੰ ਉੱਥੇ ਲਿਜਾ ਨਹੀਂ ਸਕਦੇ, ਜਿਸ ਨੂੰ ਸਾਰੇ ਤੁਸੀਂ ਜੀਂਦੇ ਜੀ ਮਰ ਕੇ ਹਾਸਲ ਕਰਨਾ ਹੈ। ਜੀਂਦੇ ਜੀ ਮਰਨ ਦਾ ਮਤਲਬ ਕਿ 9 ਦੁਆਰਿਆਂ 'ਚੋਂ ਖਿਆਲ ਸਮੇਟ ਕੇ ਅੱਖਾਂ ਪਿੱਛੇ ਲਿਆ ਕੇ ਹਾਸਲ ਕਰਨਾ ਹੈ। ਇਹਨੂੰ ਗੁਰੂ ਘਰ ਜਾਂ ਬਾਕੀ ਮਹਾਤਮਾ ਨੇ ਜੀਵਤ ਮਰਨਾ ਕਹਿ ਕੇ ਯਾਦ ਕੀਤਾ ਹੈ। ਸੋ ਮਹਾਤਮਾ ਉਸ ਸ਼ਬਦ ਦੀ ਮਹਿਮਾ ਕਰਦੇ ਹਨ, ਮਹਾਤਮਾ ਉਸ ਨਾਮ ਦੀ ਮਹਿਮਾ ਕਰਦੇ ਹਨ। ਆਪ ਕਹਿੰਦੇ ਉਸ ਦੀ ਲੱਜ਼ਤ ਇਤਨੀ ਉੱਚੀ ਔਰ ਸੁੱਚੀ ਹੈ
ਲਜ਼ਤ ਨੂੰ ਪਾ ਕੇ ਮਨ ਆਟੋਮੈਟਿਕਲੀ ਦੁਨੀਆ ਦਾ ਮੋਹ, ਦੁਨੀਆ ਦਾ ਪਿਆਰ ਛੱਡ ਦਿੰਦਾ ਹੈ। ਸ਼ਬਦ ਦੇ ਸਾਥ ਜਾਣੇ ਤਾਂ ਆਪ ਪਛਾਣੇ। ਅਗਰ ਅਸੀਂ ਉਸ ਸ਼ਬਦ ਦੀ ਲਜ਼ਤ ਲੈ ਲਈਏ, ਸਵਾਦ ਲੈ ਲਈਏ, ਅਸੀਂ ਆਪਣੇ ਆਪ ਨੂੰ ਪਹਿਚਾਨਣ ਦੇ ਕਾਬਲ ਬਣ ਜਾਂਦੇ ਹਾਂ ਕਿ ਮਨ ਔਰ ਮਾਇਆ ਦੇ ਦਾਇਰੇ ਤੋਂ ਚਲੇ ਪਾਰ ਹੋ ਜਾਂਦੇ ਹਾਂ। ਰੂਹ ਔਰ ਮਨ ਦੀ ਗੱਠ ਖੁੱਲ੍ਹ ਜਾਂਦੀ ਹੈ। ਸਾਨੂੰ ਆਪਣੇ ਆਪ ਦਾ ਪਤਾ ਲੱਗ ਜਾਂਦਾ ਹੈ, ਆਪਣੇ ਅਸਲ ਦਾ ਪਤਾ ਲੱਗ ਜਾਂਦਾ ਹੈ। ਹੁਣ ਸਵਾਮੀ ਜੀ ਸਾਨੂੰ ਖਬਰਦਾਰ ਕਰਦੇ ਹਨ ਕਿ ਉਸ ਨਾਮ ਦੀ ਕਮਾਈ ਕਰਨ ਦੇ ਨਾਲ ਕਈ ਦਫਾ ਸਾਡੇ ਅੰਦਰ ਰਿੱਧੀਆਂ ਸਿੱਧੀਆਂ ਕਰਾਮਾਤਾਂ ਦੀਆਂ ਤਾਕਤਾਂ ਆ ਜਾਂਦੀਆਂ ਹਨ। ਲੇਕਿਨ ਤੁਸੀਂ ਰਿੱਧੀਆਂ ਸਿੱਧੀਆਂ ਕਰਾਮਾਤਾਂ ਦੇ ਚੱਕਰ ਵਿੱਚ ਨਹੀਂ ਪੈਣਾ। ਜਿਤਨਾ ਮਾਲਿਕ ਦੀ ਬਖਸ਼ੀ ਹੋਈ ਦਾਤ ਨੂੰ ਆਪਣੇ ਅੰਦਰ ਸੰਭਾਲ ਕੇ ਰੱਖੋਗੇ, ਉਤਨੀ ਹੋਰ ਪਰਮਾਤਮਾ ਤੁਹਾਡੇ 'ਤੇ ਜ਼ਿਆਦਾ ਦਇਆ ਮਿਹਰ ਬਖਸ਼ਿਸ਼ ਕਰੇਗਾ। ਅਗਰ ਤੁਸੀਂ ਦਵਾਈ ਖਾ ਕੇ ਕਹਿ ਕਰਦੇ ਹੋ, ਦਵਾਈ ਦਾ ਅਸਰ ਨਹੀਂ ਹੋ ਸਕਦਾ। ਅਗਰ ਤੁਸੀਂ ਰਿੱਧੀਆਂ ਸਿੱਧੀਆਂ ਕਰਾਮਾਤਾਂ ਦੇ ਚੱਕਰ ਵਿੱਚ ਲੋਕਾਂ ਦੀ ਮਾਣ ਵਡਿਆਈ ਵਾਸਤੇ ਪੈ ਜਾਵੋਗੇ, ਆਪਣੀ ਦਾਤ ਆਪਣੇ ਹੱਥੀਂ ਖੋਹ ਕੇ ਬੈਠ ਜਾਵੋਗੇ, ਪਿੱਛੇ ਅਫਸੋਸ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ। ਇਸੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ, ਜਿਨ ਹਰ ਪਾਇਆ ਤਿਨੀ ਛੁਪਾਇਆ। ਜਿਹਨੇ ਉਸ ਮਾਲਕ ਨੂੰ ਅੰਦਰੋਂ ਪਾਇਆ, ਉਹ ਆਪਣੇ ਅੰਦਰ ਛੁਪਾ ਕੇ ਰੱਖਦਾ ਹੈ। ਉਹ ਇਸ਼ਤਿਹਾਰਬਾਜ਼ੀ ਨਹੀਂ ਕਰਦਾ, ਉਹ ਹਾਥੀਆਂ 'ਤੇ ਚੜ੍ਹ ਕੇ ਜਲੂਸ ਨਹੀਂ ਕੱਢਦੇ, ਉਹ ਕੌਡੀਆਂ ਵਾਂਗ ਬਾਜ਼ਾਰਾਂ ਵਿੱਚ ਖੜਕਾਉਂਦੇ ਨਹੀਂ ਫਿਰਦੇ। ਗੁਰੂ ਸਾਹਿਬ ਕਹਿੰਦੇ, ਪਾਰਖਿਆਂ ਵਤ ਸੰਭਾਲ ਲਈ ਮਿਲ ਗੁਰ ਸੋਝੀ ਹੋਈ। ਜਿਨ੍ਹਾਂ ਨੂੰ ਉਸ ਚੀਜ਼ ਦੀ ਕਦਰ ਹੈ, ਜੋ ਕੁਝ ਮਾਲਕ ਅੰਦਰ ਬਖਸ਼ਿਸ਼ ਕਰਦਾ ਹੈ, ਉਹ ਉਸ ਦੀ ਬਖਸ਼ੀ ਹੋਈ ਦੌਲਤ ਨੂੰ ਬਹੁਤ ਸੰਭਾਲ ਕੇ ਰੱਖਦੇ ਹਨ। ਹੀਰਾ ਜੌਹਰੀ ਨੂੰ ਮਿਲ ਜਾਂਦਾ ਹੈ, ਦੇਖੋ ਕਿਤਨਾ ਸੰਭਾਲ ਕੇ ਰੱਖਦੇ ਹਨ। ਘੁਮਿਆਰ ਨੂੰ ਮਿਲੇਗਾ, ਉਹਨੂੰ ਕਦਰ ਨਹੀਂ ਹੈ, ਉਹਨੇ ਖੋਤੇ ਦੇ ਗੜ ਵਿੱਚ ਪਾ ਦੇਣਾ ਹੈ। ਸੋ ਜਿਹਨੂੰ ਕਦਰ ਹੁੰਦੀ ਹੈ, ਉਸ ਦੌਲਤ ਨੂੰ ਬਹੁਤ ਸੰਭਾਲ ਕੇ ਰੱਖਦਾ ਹੈ। ਮਿਲ ਗੁਰ ਸੋਝੀ ਹੋਈ, ਇਹ ਜਿਹੜੀ ਸੰਭਾਲਣ ਦੀ ਤਾਕਤ ਹੈ, ਇਹ ਵੀ ਗੁਰਮੁਖਾਂ ਦੀ ਸੰਗਤ ਵਿੱਚ ਜਾ ਕੇ ਆਉਂਦੀ ਹੈ, ਗੁਰਮੁਖਾਂ ਦੀ ਸੋਬਤ ਵਿੱਚ ਆ ਕੇ ਆਉਂਦੀ ਹੈ, ਦਇਆ ਮਿਹਰ ਬਖਸ਼ਿਸ਼ ਦੇ ਜ਼ਰੀਏ ਆਉਂਦੀ ਹੈ। ਇਸ ਵਾਸਤੇ ਕਬੀਰ ਸਾਹਿਬ ਕਹਿੰਦੇ, ਨਾਮ ਰਤਨ ਤਨ ਪਾਏ ਕਰ, ਗਾਂਠ ਬਾਂਧ ਨਾ ਖੋਰ, ਨਹੀਂ ਪਟਨ ਨਹੀਂ ਪਾਰਕੀ, ਨਹੀਂ ਗਾਹਕ ਨਹੀਂ ਮੋਹ। ਨਾਮ ਰੂਪੀ ਦੌਲਤ ਨੂੰ ਹਾਸਲ ਕਰਕੇ ਇਤਨੀ ਜ਼ੋਰ ਦੀ ਗੱਠ ਮਾਰ ਕੇ ਰੱਖੋ, ਉਹਦੀ ਜ਼ਰਾ ਵੀ ਬਾਹਰ ਖੁਸ਼ਬੂ ਨਹੀਂ ਜਾਣੀ ਚਾਹੀਦੀ, ਕਿਉਂਕਿ ਉਹਦੀ ਕਿਸੇ ਨੂੰ ਕਦਰ ਹੀ ਨਹੀਂ ਹੈ, ਉਹਦੀ ਕਿਸੇ ਨੂੰ ਕੀਮਤ ਦਾ ਪਤਾ ਨਹੀਂ ਹੈ। ਉਹਦੇ ਵਾਸਤੇ ਲੋਕ ਮਹਾਤਮਾ ਕੋ ਆਉਂਦੇ ਹੀ ਨਹੀਂ। ਲੋਕ ਤਾਂ ਪੁੱਤਰ ਧੀਆਂ ਲੈਣ ਵਾਸਤੇ ਆਉਂਦੇ ਹਨ, ਮੁਕੱਦਮੇ ਜਿੱਤਣ ਵਾਸਤੇ ਆਉਂਦੇ ਹਨ, ਬਿਮਾਰੀਆਂ ਦੂਰ ਕਰਨ ਵਾਸਤੇ ਆਉਂਦੇ ਹਨ, ਹੋਰ ਘਰਾਂ ਦੀਆਂ ਪ੍ਰੋਬਲਮਾਂ ਲੈ ਕੇ ਆਉਂਦੇ ਹਨ। ਕੌਣ ਮਹਾਤਮਾ ਕੋਲੋਂ ਬਾਲਕ ਨੂੰ ਮਿਲਣ ਵਾਸਤੇ ਆਉਂਦਾ ਹੈ? ਇਸ ਵਾਸਤੇ ਗੁਰੂ ਸਾਹਿਬ ਸਵਾਮੀ ਕਬੀਰ ਸਾਹਿਬ ਕਹਿੰਦੇ ਹਨ, ਉਸ ਚੀਜ਼ ਨੂੰ ਤੁਹਾਨੂੰ ਬਹੁਤ ਸੰਭਾਲ ਕੇ ਰੱਖਣਾ ਚਾਹੀਦਾ ਹੈ। ਸੋ ਇੱਥੇ ਸਵਾਮੀ ਜੀ ਕਹਿੰਦੇ, ਨਾਮ ਰਸਾਇਣ ਘਟ ਮੇ ਚਰਨਾ। ਜਿਸ ਤਰ੍ਹਾਂ ਰਸਾਇਣ ਤੁਹਾਡੇ ਹੱਡਾਂ ਵਿੱਚ ਰਚ ਜਾਂਦੀ ਹੈ, ਤੁਹਾਡੇ ਜਿਸਮ ਦਾ ਹਿੱਸਾ ਬਣ ਜਾਂਦੀ ਹੈ, ਇਸੇ ਤਰ੍ਹਾਂ ਉਹ ਜਿਹੜੀ ਮਾਲਕ ਦੀ ਬਖਸ਼ਿਸ਼ ਹੈ, ਉਹ ਵੀ ਤੁਹਾਡੇ ਅੰਦਰ ਹਜ਼ਮ ਹੋ ਜਾਣੀ ਚਾਹੀਦੀ ਹੈ, ਤੁਹਾਡੇ ਜਿਸਮ ਦਾ ਹਿੱਸਾ ਹੀ ਬਣ ਜਾਣੀ ਚਾਹੀਦੀ ਹੈ। ਕਿਉਂਕਿ ਜਿਤਨੀ ਮਾਲਕ ਦੀ ਬਖਸ਼ਿਸ਼ ਨੂੰ ਅੰਦਰ ਹਜ਼ਮ ਕਰਾਂਗੇ, ਉਤਨੀ ਹੋਰ ਪਰਮਾਤਮਾ ਸਾਡੇ 'ਤੇ ਜ਼ਿਆਦਾ ਦਇਆ ਮਿਹਰ ਬਖਸ਼ਿਸ਼ ਕਰਨੀ ਸ਼ੁਰੂ ਕਰ ਦਿੰਦਾ ਹੈ। दीन गरीबी चित में तारना, काम क्रोध से बचना, प्रीत प्रतीत गुरु की करना, नाम रसायन घट में जरना, मन मलिन के कहना चलना, गुरु का बचन ये बिच रखना। स्वामी जी होर खबरदार करते हैं कि मन के मगर ला के कदे मालिक की भगती नहीं करनी, गुरमुखां के मगर ला के मालिक की भगती करनी है। मन की करता है, बाहर मुखी कर देता है, कर्म कांड की तरफ खिंच के ले जाता है। जो महात्मा का असली उपदेश है उसकी तरफ साढ़े ध्यान में नहीं जान देता, उन्होंने खड़ावां की जरूर पूजा विच लगा देता है, समाधां की जरूर पूजा विच लगा देता है, पुत्तां और तस्वीरां की जरूर पूजा विच लगा देता है, मकान
ਮਕਾਨਾਂ ਦੇ ਚੱਕਰ ਕੱਢਣੇ ਸ਼ੁਰੂ ਕਰ ਦਿੰਦੇ ਹਾਂ, ਸਰੋਵਰਾਂ ਔਰ ਉਹਨਾਂ ਦੇ ਖੂਹਾਂ ਦੇ ਪਾਣੀ ਪੀਣੇ ਸ਼ੁਰੂ ਕਰ ਦਿੰਦੇ ਹਾਂ, ਉਹਨਾਂ ਸਰੋਵਰਾਂ ਵਿੱਚ ਇਸ਼ਨਾਨ ਕਰਨਾ ਮੁਕਤੀ ਸਮਝਣਾ ਸ਼ੁਰੂ ਕਰ ਦਿੰਦੇ ਹਾਂ। ਤੀਰਥ ਯਾਤਰਾ ਨੂੰ ਮੁਕਤੀ ਸਮਝ ਲੈਂਦਾ ਹੈ, ਕਦੇ ਕੰਨ ਪੜਵਾਉਣਾ ਮੁਕਤੀ ਸਮਝੀ ਬੈਠਾ ਹੈ, ਕਦੇ ਜਿਸਮ ਤੇ ਭਬੂਤ ਲਗਾਉਣਾ ਮੁਕਤੀ ਸਮਝੀ ਬੈਠਾ ਹੈ, ਕਦੇ ਜਟਾਂ ਰੱਖਣਾ ਮੁਕਤੀ ਸਮਝੀ ਬੈਠਾ ਹੈ, ਕਦੇ ਪੂਜਾ ਪਾਠ ਵਿੱਚ ਲੱਗ ਜਾਂਦਾ ਹੈ, ਜਪ ਤਪ ਵਿੱਚ ਲੱਗ ਜਾਂਦਾ ਹੈ, ਕਦੇ ਪੁੱਤਰਾਂ ਧੀਆਂ ਨੂੰ ਤਿਆਗ ਕੇ ਜੰਗਲਾਂ ਪਹਾੜ ਦੀ ਤਰਫ ਲੈ ਕੇ ਤੁਰ ਪੈਂਦਾ ਹੈ। ਜੋ ਅਸਲੀ ਮਹਾਤਮਾ ਦਾ ਉਪਦੇਸ਼ ਹੈ ਕਿ ਸੁਰਤ ਨੂੰ ਸ਼ਬਦ ਦੇ ਨਾਲ ਜੋੜ ਕੇ ਅੰਦਰੋਂ ਰੂਹਾਨੀ ਸਫ਼ਰ ਤੈਅ ਕਰੋ, ਸਾਡਾ ਮਨ ਸਾਨੂੰ ਕਦੇ ਉਸ ਰਸਤੇ 'ਤੇ ਚੱਲਣ ਹੀ ਨਹੀਂ ਦਿੰਦਾ। ਇਸੇ ਵਾਸਤੇ ਗੁਰੂ ਨਾਨਕ ਸਾਹਿਬ ਨੇ ਖਬਰਦਾਰ ਕੀਤਾ ਸੀ, ਪੂਜਾ ਕਰੇ ਸਭ ਲੋਕ ਸੰਤੋ ਮਨ ਮੁਕਤਾਏ ਨਾ ਪਾਈ। ਭਗਤੀ ਤਾਂ ਸਾਰੇ ਦੁਨੀਆ ਦੇ ਜੀਵ ਮਾਲਕ ਦੀ ਕਰਦੇ ਹਨ, ਕਿਉਂਕਿ ਆਤਮਾ ਦੀ ਜਿਹੜੀ ਅਸਲੀ ਖਿੱਚ ਹੈ ਆਪਣੇ ਅਸਲ ਦੀ ਤਰਫ ਜ਼ਰੂਰ ਜ਼ੋਰ ਮਾਰਦੀ ਹੈ। ਨੈਚੁਰਲ ਇਨਕਲੀਨੇਸ਼ਨ ਆਤਮਾ ਦੀ ਮਾਲਕ ਦੀ ਤਰਫ ਹੈ। ਉਸ ਦੇ ਤਾਬੇ ਹੋ ਕੇ ਸਾਰੇ ਆਪਾਂ ਪਰਮਾਤਮਾ ਨੂੰ ਮਿਲਣਾ ਢੂੰਡਣਾ ਸ਼ੁਰੂ ਕਰ ਦਿੰਦੇ ਹਾਂ। ਲੇਕਿਨ ਗੁਰੂ ਸਾਹਿਬ ਕਹਿੰਦੇ ਅਸੀਂ ਮਨ ਦੇ ਮਗਰ ਲੱਗ ਜਾਂਦੇ ਹਾਂ, ਮਨ ਸਾਨੂੰ ਬਾਹਰ ਮੁਖੀ ਕਰ ਦਿੰਦਾ ਹੈ, ਕਰਮ ਕਾਂਡ ਦੀ ਤਰਫ ਖਿੱਚ ਕੇ ਲੈ ਜਾਂਦਾ ਹੈ। ਇਸ ਵਾਸਤੇ ਇਹ ਪੂਜਾ ਥਾਏ ਨਾ ਪਾਈ। ਇਹ ਜਿਹੜੀ ਮਨ ਦੇ ਮਗਰ ਲੱਗਦੀ ਭਗਤੀ ਕਰਦੇ ਹਾਂ, ਇਹ ਭਗਤੀ ਇਹ ਪੂਜਾ ਕਦੇ ਵੀ ਸਾਨੂੰ ਸਾਡੇ ਟਿਕਾਣੇ 'ਤੇ ਨਹੀਂ ਪਹੁੰਚਾਉਂਦੀ। ਕਿਹੜੀ ਪੂਜਾ ਸਾਨੂੰ ਸਾਡੇ ਟਿਕਾਣੇ 'ਤੇ ਪਹੁੰਚਾਵੇਗੀ? ਸ਼ਬਦ ਮਰੇ ਮਨ ਨਿਰਮਲ ਸੰਤੋ, ਇਹ ਪੂਜਾ ਥਾਏ ਪਾਈ। ਜਦੋਂ ਸ਼ਬਦ ਦੀ ਕਮਾਈ ਕਰਕੇ, ਨਾਮ ਦੀ ਕਮਾਈ ਕਰਕੇ ਮਨ ਨੂੰ ਨਿਰਮਲ ਪਿਓਰ ਔਰ ਪਵਿੱਤਰ ਕਰ ਲੈਂਦੇ ਹਾਂ। ਸਵਾਮੀ ਜੀ ਗੁਰੂ ਨਾਨਕ ਸਾਹਿਬ ਕਹਿੰਦੇ ਅਸਲੀ ਮਾਲਕ ਦੀ ਭਗਤੀ ਹੈ, ਇਸੇ ਭਗਤੀ ਨੇ ਤੁਹਾਨੂੰ ਤੁਹਾਡੇ ਟਿਕਾਣੇ 'ਤੇ ਪਹੁੰਚਾਉਣਾ ਹੈ। स्वामी जी ने क्या सी, कोट जतन से ये नहीं माने तुम सुनकर मन समझाई। कितने अपाओ कर लो, कोई तरीका सोच लो, मन निर्मल प्योर और पवित्र नहीं हो सकेगा। जदों भी मन पवित्र होवेगा तुमनू सुन के होवेगा, शब्द और नाम दे नाल जुड़ के होवेगा। इस वास्ते मन सानू बाहर मुखी कर दिंदा है, ये शब्द की तरफ नहीं तुरदा, नाम की तरफ नहीं तुरदा। मन मलिन के कहना चलना, गुर का बचन ये बिच रखना। यह मत मंद गहन है सरना, लोभ बढ़ाए उधर को भरना। ਮਨ ਕੀ ਕਰਦਾ ਹੈ? ਸਭ ਤੋਂ ਪਹਿਲਾਂ ਸਾਨੂੰ ਗੁਰਮੁਖਾਂ ਦੀ ਸੰਗਤ ਵਿੱਚ ਹੀ ਨਹੀਂ ਜਾਣ ਦਿੰਦਾ, ਗੁਰਮੁਖਾਂ ਦੀ ਸੋਹਬਤ ਵਿੱਚ ਹੀ ਨਹੀਂ ਜਾਣ ਦਿੰਦਾ। ਇਹ ਐਸ਼ੋ ਐਸ਼ੋ ਸ਼ਰਾਬਾਂ ਕਬਾਬਾਂ ਦੀਆਂ ਲਜ਼ਤਾਂ ਨੂੰ ਛੱਡਣਾ ਹੀ ਨਹੀਂ ਚਾਹੁੰਦਾ। ਅਗਰ ਕਿਤੇ ਭੁੱਲੇ ਭਟਕੇ ਚਲੇ ਵੀ ਜਾਂਦੇ ਹਾਂ, ਖਾਸ਼ਾਂ ਲੈ ਕੇ ਜਾਂਦਾ ਹੈ, ਤ੍ਰਿਸ਼ਨਾ ਲੈ ਕੇ ਜਾਂਦਾ ਹੈ। ਖਾਸ਼ਾਂ ਤ੍ਰਿਸ਼ਨਾ ਪੂਰੀਆਂ ਨਹੀਂ ਹੁੰਦੀਆਂ, ਮਨ ਵਿੱਚ ਅਭਾਵ ਆ ਜਾਂਦਾ ਹੈ, ਅਸੀਂ ਸੰਗਤ ਔਰ ਸੋਹਬਤ ਹੀ ਛੱਡ ਕੇ ਬੈਠ ਜਾਂਦੇ ਹਾਂ। ਤੁਸੀਂ ਦੇਖੋ, ਅਗਰ ਹੀਰੇ ਜਵਾਹਰਾਤ ਦੀ ਦੁਕਾਨ 'ਤੇ ਜਾ ਕੇ ਤੁਸੀਂ ਜੁੱਤੀਆਂ ਮੰਗਣੀਆਂ ਸ਼ੁਰੂ ਕਰ ਦੇਵੋ, ਬੂਟ ਮੰਗਣੇ ਸ਼ੁਰੂ ਕਰ ਦੇਵੋ, ਇਹ ਮੰਗਣ ਵਾਲੇ ਦਾ ਕਸੂਰ ਹੈ, ਦੇਣ ਵਾਲੇ ਦਾ ਕੀ ਕਸੂਰ ਹੈ? ਸੋ ਗੁਰਮੁਖਾਂ ਨੇ ਤਾਂ ਸਾਨੂੰ ਉਹ ਚੀਜ਼ ਬਖਸ਼ਿਸ਼ ਕਰਨੀ ਹੈ ਜਿਸ ਨੂੰ ਪਾ ਕੇ ਸਾਡਾ ਰਚਨਾ 'ਚੋਂ ਮੋਹ ਨਿਕਲੇ, ਰਚਨਾ 'ਚੋਂ ਪਿਆਰ ਨਿਕਲੇ, ਮਾਲਿਕ ਨਾਲ ਮੋਹ ਪੈਦਾ ਹੋਵੇ, ਮਾਲਿਕ ਨਾਲ ਪਿਆਰ ਪੈਦਾ ਹੋਵੇ। ਉਹਨਾਂ ਨੇ ਉਹ ਚੀਜ਼ਾਂ ਕਦੇ ਨਹੀਂ ਦੇਣੀਆਂ ਜਿਨ੍ਹਾਂ ਨੂੰ ਪਾ ਕੇ ਅਸੀਂ ਮਾਲਿਕ ਨੂੰ ਹੀ ਭੁੱਲ ਕੇ ਬੈਠ ਜਾਈਏ, ਰਚਨਾ ਦੇ ਮੋਹ ਵਿੱਚ ਫਸ ਜਾਈਏ, ਰਚਨਾ ਦੇ ਪਿਆਰ ਵਿੱਚ ਫਸ ਜਾਈਏ। ਇਸ ਵਾਸਤੇ ਸਵਾਮੀ ਜੀ ਮਹਾਰਾਜ ਸਾਨੂੰ ਪਿਆਰ ਦੇ ਨਾਲ ਸਮਝਾਉਂਦੇ ਹਨ, ਇਹ ਜਿਹੜਾ ਸਾਡਾ ਮਨ ਹੈ ਇਹ ਹਮੇਸ਼ਾ ਖਾਸ਼ਾ ਤ੍ਰਿਸ਼ਨਾ ਲੈ ਕੇ ਮਹਾਤਮਾ ਕੋਲ ਜਾਂਦਾ ਹੈ, ਔਰ ਫਿਰ ਇਹ ਲੋਭ ਰੂਪੀ ਕੁੱਤਾ ਸਾਡੇ ਅੰਦਰ ਭੌਂਕਦਾ ਹੀ ਰਹਿੰਦਾ ਹੈ। ਕੁਛ ਪਰਮਾਤਮਾ ਦੇ ਦੇਵੇ, ਕਦੇ ਇਸ ਦੇ ਅੰਦਰ ਸਬਰ ਨਹੀਂ ਆਇਆ, ਕਦੇ ਇਸ ਦੇ ਅੰਦਰ ਸੰਤੋਖ ਨਹੀਂ ਆਇਆ। ਇਸੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ, ਸਾਕਤ ਨਰ ਪ੍ਰਾਣੀ ਸਦ ਭੁੱਖੇ ਨਿਤ ਭੁੱਖਣ ਭੁੱਖ ਕਰੀਜੇ। ਜਿਹੜੇ ਮਨਮੁਖ ਲੋਕ ਆ ਉਹ ਤਾਂ ਹਮੇਸ਼ਾ ਭੁੱਖੇ ਹਨ। ਕੁਛ ਪਰਮਾਤਮਾ ਦੇ ਦੇਵੇ, ਲੱਖ ਦੇ ਦੇਵੇ, ਉਹਨਾਂ ਨੂੰ 10 ਲੱਖ ਚਾਹੀਦਾ ਹੈ, 10 ਲੱਖ ਦੇ ਦੇਵੇ 50 ਲੱਖ ਮੰਗਦੇ ਹਨ, 50 ਲੱਖ ਦੇ ਦੇਵੇ ਕਰੋੜ ਚਾਹੀਦਾ ਹੈ। ਉਹਦੇ 'ਤੇ ਵੀ ਸੰਤੋਖ ਨਹੀਂ ਆਉਂਦਾ, ਉਹਦੇ 'ਤੇ ਵੀ ਸਬਰ ਨਹੀਂ ਆਉਂਦਾ।
कितनी सेहत अच्छी दे देवे, कितने यार दोस्त अच्छे मालिक दे देवे, इज्जत दे देवे, धन दौलत दे देवे, वो जदों भी भुल्ले भटके किते हथ जोड़ते हैं मालिक दे अगे दुनिया ਦੀਆਂ ਖਾਸ਼ਾਂ पूरियां कराउण वास्ते, दुनिया ਦੀਆਂ तृष्णा पूरियां कराउण वास्ते। उन्होंने कदे शुक्र विच आके मालिक दा शुक्र करन दी कोशिश नहीं सी कीती। उन्होंने दे मन में सबर ही नहीं है, उन्होंने मन में संतोख ही नहीं है। वो भटकते फिरते हैं, वो दुनिया वास्ते तड़फते फिरते हैं। इस वास्ते स्वामी जी महाराज समझाते हैं कि मन ने तो खाशा तृष्णा कलियां छड्डनियां ही नहीं है। इसे वास्ते गुरु साहब ने क्या सी, आसा पर्वत जिन्नियां मौत तनावा हेठ। खाशा तृष्णा साड़ियां हिमालय के पहाड़ नालों भी ज्यादा हैं। मौत साडे पैरों हेठा खड़ी है। पता नहीं जिंदगी के 5 साल हैं कि 10 साल हैं, किहड़े वेले भरे परिवार नूं छड्ड के जाना पैंदा है। फिर किहड़ा मन ने खाशा तृष्णा करनियां बंद कर देनियां सी, पिछलियां पूरियां नहीं हुंदियां, अगलियां फिर 25 पैदा कर दिंदा है। इस वास्ते स्वामी जी खबरदार करते हैं कि महात्मा को खाशा लैके नहीं जाना, तृष्णा लैके नहीं जाना। मालिक दे पाने विच रहना चाहिए है, मालिक दे हुक्म विच रहना चाहिए है। पाने का मतलब है प्रारब्ध कर्मां दा खुशी खुशी नाल हिसाब देना है। जिस हालत विच वो माल रखता है, उस हालत विच रहिंदे होए मालिक की भगती करनी है। महात्मा कहते राज देवे तो तेरी उपमा भीख मंगाए तो क्या कट जाई। ऐ परमात्मा, अगर दुनिया का राज पाठ भी तू मैनू दे देवेगा, मैं तेरी ही भगती करनी है, तेरी ही महिमा करनी है। अगर मैनू दुनिया में आके दर बदर ठोकरा खानियां पैणगियां, फिर कहना मैं दाते का दरवाज़ा छड्ड के चले जाना है। मैं तो इसे दर दा कूकर हाँ। जिस तरह कुत्ता अपने मालिक का दरवाज़ा नहीं छड्डदा, जितनी मर्जी को दूर दूर करता रहे, इसी तरह असी तो उस दर दे कुत्ते हाँ, उस दर दे मंगते हाँ। हवाई जहाज़ के कान उस जहाज़ तो बगैर तो बैठने का कोई ठिकाना ही नहीं है। अखीर उन्होंने उत्थे ही आसरा लेना पैंदा है। साडी आत्मा नूं मालिक तो इलावा ठिकाना किहड़ा है। जितनियां मर्जी असी फड़ा मार लईए, अखीर उस जगह मालिक के हुक्म विच ही आउणा पैंदा है। इस वास्ते स्वामी जी प्यार नाल समझाते हैं कि असी एवें दुनिया दीयां खाशां करते रहने हाँ। जो कुछ मालिक ने देना है हर एक दे मुकद्दर विच लिखिया होया है, तकदीर विच लिखिया होया है, वो सानू मिल जाना है। अगर नाम की कमाई करते हाँ, साडे अंदर शक्ति आ जाती है, ताकत आ जाती है। असी मुश्किल तो मुश्किल कर्मां दा भी खुशी खुशी हिसाब दे देंगे हाँ। और मालिक भी कई दफा दया मेहर बख्शिश करके साड़ी सोनी दी सूर कर दिंदा है। यह मत मंद गहन है सरना, लोभ बढ़ाए उधर को भरना। तुम मानो मत इसका कहना, इसके संग जगत बिच गिरना। अगर खाशा तृष्णा लैके मालिक की भगती करते हाँ, तो वापस इस जिथे खाशा पूरियां करने वास्ते जन्म लेना पैंदा है। उस जगह परमात्मा जन्म दिंदा है जिथे अच्छी तरह खाशा तृष्णा नूं पूरा कर सकीए। गुरु साहब ने क्या सी, दिंदा दे लैंदे थक पाए, जुगा जगंतर पाए पाए। मालिक ने दिंदे नहीं दिंदे थकना, असी लैंदे लैंदे थक जाना है। जुगा जुगा तो असी मालिक दे कोलों मंगते आ रहे हाँ, वो दाता दिंदा आ रहा है, जिसका की नतीजा है हाले ही 84 दे जेल खाने विच फसे हुए हाँ। इस वास्ते महात्मा कहते हैं कि खाशा तृष्णा हैं साड़ियाँ जिहड़ियां सानू बार बार दे दियां बंधना विच खिच के ले आउंदियां हैं। गुरु साहब कहते बिन बोले सब कुछ जानदा, किस आगे कीजिए अरदास। असी एवें खाशा तृष्णा करके मालिक अगे गोडे रगड़न लगे हुए हाँ। उहदे कोलों मंगण की सानू लोड़ ही नहीं है। साडे बगैर मंगे ही उन्होंने ज्यादा पता है सानू किस चीज़ की जरूरत है। गड़गड़ाउण नाल वो ज्यादा नहीं दिंदा, उन्हें जो देना है उन्होंने खुद ही पता है कि उन्हें साढ़े ते किस चीज़ की बख्शिश करनी है। साड़ियाँ अरदासां ने उन्होंने अरदासां करन नाल बहुता नहीं देना, उन्हें अपने आप ही जो देना है सानू दे देना है।
ਇਸ ਵਾਸਤੇ ਗੁਰੂ ਸਾਹਿਬ ਕਹਿੰਦੇ ਅਗਰ ਉਹ ਦੇ ਸਕਦਾ ਹੈ, ਉਹ ਜਾਂਚ ਵੀ ਸਕਦਾ ਹੈ ਸਾਨੂੰ ਜ਼ਰੂਰਤ ਕਿਸ ਚੀਜ਼ ਦੀ ਹੈ। ਔਰ ਅਸੀਂ ਤਾਂ ਅੰਧੇ ਹਾਂ, ਸਾਨੂੰ ਤਾਂ ਪਤਾ ਹੀ ਨਹੀਂ ਕਿਹੜੀ ਚੀਜ਼ ਸਾਡੇ ਫਾਇਦੇ ਵਾਸਤੇ ਹੈ, ਕਿਹੜੀ ਚੀਜ਼ ਸਾਡੇ ਨੁਕਸਾਨ ਵਾਸਤੇ ਹੈ। ਕਈਆਂ ਚੀਜ਼ਾਂ ਨੂੰ ਮੰਗਦੇ ਮੰਗਦੇ 5-7 ਸਾਲ ਲੱਗ ਜਾਂਦੇ ਹਨ। ਜੇ ਮਾਲਕ ਬਖਸ਼ਿਸ਼ ਕਰ ਵੀ ਦੇਵੇ, ਉਹਨਾਂ ਤੋਂ ਛੁਟਕਾਰਾ ਹਾਸਲ ਕਰਨ ਵਾਸਤੇ ਸ਼ਾਇਦ 15-20 ਸਾਲ ਲੱਗ ਜਾਣਗੇ, ਕਿਉਂਕਿ ਅਸੀਂ ਅੰਨੇ, ਸਾਨੂੰ ਪਤਾ ਨਹੀਂ ਸਾਡਾ ਫਾਇਦਾ ਕਿਸ ਚੀਜ਼ 'ਚ ਹੈ। ਅਗਰ ਮਾਲਕ 'ਤੇ ਛੱਡ ਦੇਈਏ ਫਿਰ ਸਾਨੂੰ ਅਫਸੋਸ ਹੀ ਕਿਸੇ ਗੱਲ ਦਾ ਨਹੀਂ ਆਉਂਦਾ। ਇਸ ਵਾਸਤੇ ਮਹਾਤਮਾ ਕਹਿੰਦੇ ਮਾਲਕ ਦੀ ਭਗਤੀ ਮਾਲਕ ਦੇ ਮਿਲਣ ਵਾਸਤੇ ਕਰੋ, ਨਾ ਕਿ ਖਾਸ਼ਾਂ ਔਰ ਤ੍ਰਿਸ਼ਨਾ ਲੈ ਕੇ ਕਰਨੀ ਚਾਹੀਦੀ ਹੈ। ਇਸੇ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ ਤੁਧ ਬਿਨ ਹੋਰ ਕੁਛ ਮੰਗਣਾ ਸਿਰਫ ਦੁੱਖਾਂ ਕੇ ਦੁੱਖ। ਐ ਪ੍ਰਮਾਤਮਾ ਤੇਰੇ ਬਗੈਰ ਅਸੀਂ ਅਗਰ ਹੋਰ ਕੋਈ ਦੁਨੀਆ ਦੀ ਚੀਜ਼ ਮੰਗਦੇ ਹਾਂ, ਅਸੀਂ ਦੁੱਖਾਂ ਨੂੰ ਮੰਗਣ ਲੱਗੇ ਹੋਏ ਹਾਂ, ਮੁਸੀਬਤਾਂ ਨੂੰ ਮੰਗਣ ਲੱਗੇ ਹੋਏ ਹਾਂ। ਕਬੀਰ ਸਾਹਿਬ ਨੇ ਕਿਹਾ ਸੀ ਜਿਸ ਕੋ ਕਛੂ ਨਾ ਚਾਹੀਏ ਵਹੀ ਸ਼ਾਹਿਨਸ਼ਾਹ। ਜਿਹਨੂੰ ਦੁਨੀਆ ਵਿੱਚ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈ, ਉਸ ਤੋਂ ਵੱਡਾ ਹੋਰ ਕਿਹੜਾ ਸ਼ਾਹਿਨਸ਼ਾਹ ਹੋ ਸਕਦਾ ਹੈ। ਜਿਹੜਾ ਦਿਨ ਰਾਤ ਅਰਦਾਸਾਂ ਕਰਨ ਲੱਗਾ ਹੋਇਆ ਹੈ, ਉਸ ਤੋਂ ਵੱਡਾ ਕੰਗਾਲ ਹੋਰ ਕੌਣ ਹੋ, ਮੰਗਤਾ ਹੋਰ ਕੌਣ ਹੋ ਸਕਦਾ ਹੈ। ਇਸ ਵਾਸਤੇ ਆਪ ਸਮਝਾਉਂਦੇ ਹਨ ਕਿ ਮਾਲਕ ਦੇ ਭਾਣੇ ਵਿੱਚ ਰਹਿਣਾ ਚਾਹੀਦਾ ਹੈ, ਮਾਲਕ ਦੇ ਹੁਕਮ ਵਿੱਚ ਰਹਿਣਾ ਚਾਹੀਦਾ ਹੈ। ਤੁਮ ਮਾਨੋ ਮਤ ਇਸਕਾ ਕਹਿਣਾ, ਇਸਕੇ ਸੰਗ ਜਗਤ ਵਿੱਚ ਗਿਰਨਾ। इस मूर्ख को समझ पकड़ना, गुर के चरण कभी ना बिसरना। अगर साडा दुनिया अंदर दुश्मन है, साडा अपना ही मन दुश्मन है। क्योंकि कदे किसी ਨੂੰ ਦੋਸਤ ਸਮਝ ਕੇ ਬੈਠ ਜਾਂਦਾ ਹੈ, ਕਦੇ ਕਿਸੇ ਨੂੰ ਦੁਸ਼ਮਣ ਬਣਾ ਕੇ ਬੈਠ ਜਾਂਦਾ ਹੈ। स्वामी जी ਕਹਿੰਦੇ ਹਨ ਇਸੇ ਵਾਸਤੇ स्वामी जी ने किया ਸੀ जिन्हों ने मार मन डाला उन्हीं को सूरमा कहना। बड़ा बैरी ये मन घट में इसी का जीत ना कटना। दुनिया ਵਿੱਚ बड़े बड़े सूरमे और बहादुर लोग होए हैं, लेकिन उन्होंने तो भी ज़्यादा सूरमा और बहादुर वो शख्स है जिन्हें अपने लफ्ज़ पे काबू पा लिया है, अपने मन पे काबू पा लिया है। और एक ऐसा दुश्मन है जिहड़ा साडे शरीर दे अंदर बैठा होया है, पता नहीं किहड़े वेले धोखा दे देना है। कदे दोस्त बन के गुमराह कर दिंदा है, कदे दुश्मन बन के डरा के किसी होर तरफ तोड़ दिंदा है। इस वास्ते सानू हमेशा मन तो खबरदार रहना चाहिए है। ਇਹੋ ਗੁਰੂ ਘਰ ਨੇ ਕਿਹਾ ਸੀ ਕਿ ਆਪ ਫਰਮਾਉਂਦੇ ਹਨ ਮਨ ਜੀਤੇ ਜਗ ਜੀਤ। ਅਗਰ ਤੁਸੀਂ ਮਨ ਨੂੰ ਜਿੱਤ ਲਵੋਗੇ, ਤੁਸੀਂ ਸਾਰੇ ਦੁਨੀਆ ਦੇ ਬਣਾਉਣ ਵਾਲੇ ਨੂੰ ਜਿੱਤ ਲਵੋਗੇ। ਇਸ ਵਾਸਤੇ ਆਪ ਸਾਨੂੰ ਖਬਰਦਾਰ ਕਰਦੇ ਹਨ ਮਨ ਤੋਂ ਹਮੇਸ਼ਾ ਚੌਕਸ ਰਹਿਣਾ ਚਾਹੀਦਾ ਹੈ। ਮਨ ਨੂੰ ਅਸੀਂ ਕਿਸ ਤਰ੍ਹਾਂ ਨਿਰਮਲ ਕਰਨਾ ਹੈ, ਮਨ ਨੂੰ ਕਿਸ ਤਰ੍ਹਾਂ ਪਿਓਰ ਔਰ ਪਵਿੱਤਰ ਕਰਨਾ ਹੈ, ਅੱਗੇ ਇਸ਼ਾਰਾ ਕਰਦੇ ਹਨ। ਤੁਮ ਮਾਨੋ ਮਤ ਇਸਕਾ कहना, इसके संग जगत बिच गिरना। इस मूर्ख को समझ पकड़ना, गुर के चरण कभी ना बिसरना। गुर का रूप नैन में धरना, सुरत शब्द से नभ पर चढ़ना। ਸਮਝਾਉਂਦੇ ਹਨ ਮਨ ਨੂੰ ਕਾਬੂ ਕਰਨ ਦਾ ਇੱਕੋ ਤਰੀਕਾ ਹੈ ਕਿ ਤੁਸੀਂ ਸਿਮਰਨ ਔਰ ਧਿਆਨ ਦੇ ਜ਼ਰੀਏ ਅੱਖਾਂ ਪਿੱਛੇ ਖਿਆਲ ਇਕੱਠਾ ਕਰਕੇ ਅੰਦਰ ਸ਼ਬਦ ਦੇ ਨਾਲ ਜੋੜੋ ਔਰ ਮੰਜ਼ਿਲ ਦਰ ਮੰਜ਼ਿਲ ਉੱਪਰ ਚੱਲੋ। ਕਿਉਂਕਿ ਦੁਨੀਆ ਦੇ ਸ਼ਕਲਾਂ ਔਰ ਪਦਾਰਥਾਂ ਦਾ ਮਨ ਸਿਮਰਨ ਕਰਕੇ ਸਾਰੀ ਦੁਨੀਆ ਦੇ ਅੰਦਰ ਫੈਲਿਆ ਹੋਇਆ ਹੈ। ਉਸ ਮਾਲਕ ਦੇ ਨਾਮ ਦਾ ਸਿਮਰਨ ਕਰਕੇ ਅਸੀਂ ਫੈਲੇ ਹੋਏ ਖਿਆਲ ਨੂੰ ਫਿਰ ਵਾਪਸ ਰਿਟਰੇਸ ਕਰਕੇ ਅੱਖਾਂ ਪਿੱਛੇ ਇਕੱਠਾ ਕਰਨਾ ਹੈ और गुरमुखां के स्वरूप का ध्यान करके ख्याल में अखां पिछे ठहराना है। स्वामी जी ने इसे वास्ते कहा सी गुरु का दान कर प्यारे बिना इसके नहीं छुटना। जितना चिर गुरमुखां के स्वरूप का ध्यान नहीं करते साढ़े ख्याल में अखां पिछे टिकण की आदत पैदा नहीं होती। गुरमुखां का क्यों ध्यान करना है कि मालिक का स्वरूप का पता नहीं है और शक्ल रंग रूप का सानू पता नहीं है। जिन्हों कदे देखिया ही नहीं और ध्यान कैसा,
ਜਿਨ੍ਹਾਂ ਮਹਾਤਮਾ ਨੂੰ ਅਸੀਂ ਕਦੇ ਦੇਖਿਆ ਨਹੀਂ, ਉਹਨਾਂ ਦਾ ਧਿਆਨ ਕੈਸਾ? ਉਹਨਾਂ ਦਾ ਧਿਆਨ ਇਸੇ ਤਰ੍ਹਾਂ ਹੈ ਜਿਸ ਤਰ੍ਹਾਂ ਮਾਲਕ ਦਾ ਧਿਆਨ ਧਰਨ ਵਾਲੀ ਗੱਲ ਹੈ। ਅਸੀਂ ਗੁਰਮੁਖਾਂ ਦਾ ਧਿਆਨ ਧਰਦੇ ਹਾਂ ਕਿਉਂਕਿ ਉਹਨਾਂ ਨੂੰ ਦੇਖਿਆ ਹੈ, ਉਹ ਸਤਨਾਮ ਦੇ ਸਮੁੰਦਰ ਦੀਆਂ ਲਹਿਰਾਂ ਹੁੰਦੇ ਹਨ। ਉਹ ਦੁਨੀਆ ਵਿੱਚ ਆ ਕੇ ਸ਼ਬਦ ਔਰ ਨਾਮ ਦਾ ਹੋਕਾ ਦਿੰਦੇ ਹਨ, ਸ਼ਬਦ ਔਰ ਨਾਮ ਦੇ ਨਾਲ ਜੋੜ ਕੇ ਸ਼ਬਦ ਔਰ ਨਾਮ ਦੇ ਵਿੱਚ ਹੀ ਸਮਾ ਜਾਂਦੇ ਹਨ। ਔਰ ਮਾਲਕ ਦਾ ਅਸਲੀ ਸਰੂਪ ਵੀ ਸ਼ਬਦ ਹੈ, ਗੁਰਮੁਖਾਂ ਦਾ ਅਸਲੀ ਸਰੂਪ ਵੀ ਸ਼ਬਦ ਹੈ। ਉਹ ਸ਼ਬਦ ਹੀ ਸਾਡਾ ਗੁਰੂ ਹੈ, ਇਸ ਵਾਸਤੇ ਕਿਉਂਕਿ ਗੁਰਮੁਖਾਂ ਦੇ ਜ਼ਰੀਏ ਖਿਆਲ ਸ਼ਬਦ ਦੇ ਨਾਲ ਜੁੜਦਾ ਹੈ, ਇਸ ਵਾਸਤੇ ਅਸੀਂ ਉਹਨਾਂ ਦੇ ਸਰੂਪ ਦਾ ਧਿਆਨ ਧਰਦੇ ਹਾਂ। ਇਹੋ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਗੁਰ ਕੀ ਮੂਰਤ ਮਨ ਮੇਂ ਧਿਆਨ। ਗੁਰਮੁਖਾਂ ਦੇ ਤਸੱਵਰ ਨੂੰ ਅੱਖਾਂ ਅੱਗੇ ਰੱਖਣਾ ਹੈ ਔਰ ਫਿਰ ਇੱਥੇ ਖਿਆਲ ਰੱਖ ਕੇ ਸਿਮਰਨ ਕਰਨਾ ਹੈ। ਸੋ ਸਿਮਰਨ ਔਰ ਧਿਆਨ ਦੇ ਜ਼ਰੀਏ ਅੱਖਾਂ ਪਿੱਛੇ ਖਿਆਲ ਨੂੰ ਠਹਿਰਾਉਣਾ ਹੈ, ਫਿਰ ਅਸੀਂ ਸ਼ਬਦ ਨੂੰ ਪਕੜ ਸਕਦੇ ਹਾਂ, ਫਿਰ ਸਾਡਾ ਖਿਆਲ ਅੰਦਰ ਨਾਮ ਦੇ ਨਾਲ ਜੁੜ ਸਕਦਾ ਹੈ। ਜੈਸੇ ਜੈਸੇ ਸ਼ਬਦ ਔਰ ਨਾਮ ਦੀ ਲੱਜ਼ਤ ਆਉਂਦੀ ਜਾਵੇਗੀ, ਇਹ ਇੰਦਰੀਆਂ ਦੇ ਭੋਗਾਂ, ਵਿਸ਼ਿਆਂ, ਵਕਾਰਾਂ, ਸ਼ਰਾਬਾਂ 'ਚ ਕਬਾਬਾਂ ਤੋਂ ਨਿਕਲਣਾ ਸ਼ੁਰੂ ਹੋ ਜਾਵੇਗਾ ਔਰ ਅੰਦਰੋਂ ਰੂਹਾਨੀ ਸਫ਼ਰ ਤੈਅ ਕਰਨਾ ਸ਼ੁਰੂ ਕਰ ਦੇਵੇਗਾ। गुर का रूप नैन में तारना, सुरत शब्द से नभ पर चढ़ना। राधा स्वामी नाम सिमरना, जो वे कहें चित में धरना। स्वामी जी महाराज ने बड़ी अच्छी तरह अपने उपदेश के मतलब खोल के समझा दिता है। सानू भी चाहिए है आप दे उपदेश तो फायदा उठा के अपने ख्याल नूं अंदरों सच्चे शब्द, सच्चे नाम दे नाल जोड़िए। राधा स्वामी नाम सिमरना, जो वे कहें चित में धरना।